साडे पिता जिहड़ा तू सुरग विच है, तेरा नाम पाक मनिया जावे, तेरा राज आवे, तेरी मर्जी जिहड़ी सुरग विच पूरी हुंदी है जमीन उत्ते भी होवे, साडी रोज दी रोटी अज सानूं दे, अते साडे कर्ज सानूं माफ कर जिवें असां भी अपने करजाइयां नूं माफ कीता है, सानूं परतावे विच ना लिया सगों हर बुराई तों बचा, सब कुछ मंगदे हाँ यीशु मसीह दे नाम विच, आमीन। परमेश्वर नाम की तारीफ होवे। अज एक होर नवे दिन दे लई आओ असी वचन च जावांगे। न्यायां दी किताब छेवा अध्याय उहदी 1 तों 12 आयतां असी पढ़ांगे। न्यायां दी किताब छेवा अध्याय, गिदियोन दा सद्दा। इसराइलियां ने यहोवा अगे बुरियाई कीती, तद यहोवा ने उन्हां नूं 70 वरियां तोड़ी मिदियानियां दे हाथ विच कर दित्ता। मिदियानियां दा हाथ इसराइलियां उत्ते तकड़ा होया अते मिदियानियां ने दे कारण इसराइलियां ने अपने लई पहाड़ां विच घुरे अते गुफा और कोट बनाए। अते अजिहा हुंदा सी कि जिस वेले इसराइली कुछ बीजदे सन ता मिदियानी अते अमालेकी अते पूर्वी लोग उन्हां उत्ते चढ़ाउंदे सन अते उन्हां दे सामने तंबू ला के पहलियां दा फल आजाद दे अपणन तोड़ी उजाड़ दिंदे सन अते इसराइल दे विच आहार नहीं रहण दिंदे सन, ना भेड़ ना बल्द ना खोता, क्यों जो अपने डंगर अते अपने तंबूआं सने टिड्डी दे दल वांगू आउंदे सन अते ओ और उन्हां दे ऊंट अणगिणत सन अते उस देश विच वड़ के ओनू उजाड़दे सन। सो मिदियानियां दे कारण इसराइली अत निर्धन हो गए अते इसराइलियां ने यहोवा दे अगे दुहाई दित्ती। अजिहा होया जां इसराइलियां ने मिदियानियां दे कारण यहोवा अगे दुहाई दित्ती, तां यहोवा ने इसराइलियां कोल एक नबी कल्या जिसने उन्हां नूं आख्या, यहोवा इसराइल दा परमेश्वर यूं आखदा है, मैं तुहानूं मिस्र तों उताहां लियाया अते मैं तुहानूं गुलामी दे घर विचों कढ लियाया अते मिस्री दे हत्थों और उन्हां सभनां दे हत्थों जिहड़े तुहानूं दुख दिंदे सन मैं छुड़ाया अते तुहाडे अगे उन्हां नूं कढ दित्ता और उन्हां दा देश तुहानूं दित्ता अते मैं तुहानूं आख्या, यहोवा तुहाडा परमेश्वर मैं हाँ, सो तुसी अमोरिया दे देवतियां कोलों जिन्हां दे देश विच तुसी वसदे हो ना डरो, पर तुसी मेरे वचन दे सरोते ना बने। फिर यहोवा दा दूत आया अते आफारा विच बलूत दे एक वृक्ष हेठ बैठा जिहड़ा योआश अभी अजरी दा सी। उस वेले उसका पुत्र गिदियोन एक चुबच्चे विच कणक नूं छट रहा सी, इस करके यो मिदियानियां दे हत्थों लुकावे। सो यहोवा दे दूत ने उन्हों दर्शन दिता ते उन्हों आख्या, हे तकड़े सूरबीर, यहोवा तेरे नाल है। गिदियोन ने उसनों आख्या, हे प्रभु, जे यहोवा साडे नाल हुंदा ता ए सारी विपता साडे उत्ते काहनूं पैंदी, अते ओ सारे अचरज काम किथे हन जेड़े साडे प्यो दादे सानू बातां पा के यूं सुणाउंदे सन। जो भला यहोवा सानू मिस्र तों नहीं कढ लियाया, पर हुण यहोवा ने सानू त्याग दित्ता अते सानू मिदियानियां दे हत्थ कर दित्ता। आओ असी प्रार्थना करिए। सच्चे जीवत परमेश्वर, धन्नवाद करदे हां कि सवेर तों ला के हुण तक आप दी करुणा आप दी दया साडे नाल आ, साडे दिलां नूं प्रेरिया, असीं तेरी महिमा कर पाए। इस वेले पिता परमेश्वर असीं अपने आप नूं आप दी बलिदान दी बेदी उत्ते इन्हां दहियां नूं बलिदान दे रूप च लै के आउंदे हां।
ਸਾਡੇ ਉੱਤੇ ਰਹਿਮ ਕਰ ਪਿਤਾ ਪਰਮੇਸ਼ਰ ਕਿ ਇਸ ਸਮੇਂ ਅਸੀਂ ਆਪਣੇ ਸਰੀਰ ਉੱਤੇ ਜਿੱਤ ਪਾ ਕੇ ਆਤਮਿਕ ਹੋ ਸਕੀਏ, ਆਤਮਿਕ ਰੀਤੀ ਦੇ ਨਾਲ ਤੇਰੀ ਆਵਾਜ਼ ਨੂੰ ਸੁਣ ਸਕੀਏ। ਇਸਰਾਇਲੀ ਤੇਰੇ ਆਵਾਜ਼ ਦੇ ਸਰੋਤੇ ਨਾ ਬਣੇ, ਤੇਰੇ ਵਚਨ ਦੇ ਸਰੋਤੇ ਨਾ ਬਣੇ, ਪਰ ਅੱਜ ਸਾਡੇ ਉੱਤੇ ਰਹਿਮ ਕਰ, ਅਸੀਂ ਤੇਰੇ ਵਚਨ ਦੇ ਸਰੋਤੇ ਬਣੇ। ਰਹਿਮ ਕਰ, ਫਜ਼ਲ ਕਰ, ਅੱਜ ਦੇ ਵਚਨ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦਾਂ, ਮੇਰੇ ਤੇ ਕਿਰਪਾ ਕਰ, ਤੇਰੀ ਪਾਕ ਰੂਹ ਦੇ ਵਸੀਲੇ ਉਹ ਲਫ਼ਜ਼ ਮੇਰੇ ਮੂੰਹ ਵਿੱਚ ਪਾਓ ਕਿ ਤੇਰਾ ਪੈਗਾਮ, ਤੇਰੀ ਉਹ ਆਵਾਜ਼ ਤਮਾਮ ਲੋਕਾਂ ਤੱਕ ਪਹੁੰਚ ਸਕੇ ਪ੍ਰਭੂ, ਜੋ ਸੁਣਦੇ ਆ, ਦੇਖਦੇ ਆ ਜਾਂ ਬੈਠੇ ਆ ਪ੍ਰਭੂ। ਇੱਕ ਇੱਕ ਜਨ ਅੱਜ ਤੇਰੇ ਚ ਤਾਜ਼ਗੀ ਪਾਵੇ, ਨਵਾਂਪਨ ਪਾਵੇ। ਅੱਜ ਦੇ ਵਚਨ ਨੂੰ ਆਪਦੇ ਹੱਥਾਂ ਵਿੱਚ ਸੌਂਪਦੇ ਹਾਂ ਔਰ ਵਚਨ ਦੁਆਰਾ ਸਾਡੇ ਦਿਲਾਂ ਵਿੱਚ ਉਹ ਸ਼ਾਂਤੀ ਨੂੰ ਭਰ ਦਿਓ, ਆਨੰਦ ਨੂੰ ਭਰ ਦਿਓ, ਔਰ ਤੇਰੇ ਨਾਲ ਅਸੀਂ ਵਿਸ਼ਵਾਸ ਚ ਮਜ਼ਬੂਤ ਹੋ ਜਾਈਏ। ਪ੍ਰਾਰਥਨਾ ਮਸੀਹ ਯੇਸ਼ੂ ਦਾ ਨਾਮ ਲੈ ਕੇ ਮੰਗਦੇ ਹਾਂ, ਆਮੇਨ। ਪ੍ਰਭੂ ਯੇਸ਼ੂ ਮਸੀਹ ਦੇ ਪਵਿੱਤਰ ਨਾਮ ਸਾਰਿਆਂ ਨੂੰ ਜੈ ਮਸੀਹ ਦੀ। ਇੱਕ ਵਾਰ ਫਿਰ ਅੱਜ ਪਰਮੇਸ਼ੁਰ ਸਾਡੇ ਨਾਲ ਹੋਏ ਔਰ ਸਾਡੀ ਅਗਵਾਈ ਕੀਤੀ, ਸ਼ੁਕਰ ਧੰਨਵਾਦ ਕਰਦੇ ਹਾਂ ਕਿ ਪਰਮੇਸ਼ੁਰ ਨੇ ਆਪਣੇ ਉਸ ਪਿਆਰ ਸਦਕਾ ਜਿਹੜਾ ਉਹਨੇ ਸਾਡੇ ਨਾਲ ਕੀਤਾ, ਸਾਨੂੰ ਫੜਿਆ ਹੋਇਆ ਘੁੱਟ ਕੇ। ਅਕਸਰ ਅਸੀਂ ਪਰਮੇਸ਼ੁਰ ਦੇ ਪਿਆਰ ਤੋਂ ਮੁਨਕਰ ਹੋ ਜਾਂਦੇ ਹਾਂ ਔਰ ਆਪਣੇ ਰਾਹ ਚੱਲਣ ਲੱਗ ਪੈਂਦੇ। ਅਜੀ ਜੋ ਇੱਥੇ ਵੀ ਕੁਛ ਇਹੋ ਜਿਹੀ ਕਹਾਣੀ ਹੈ, ਅਸੀਂ ਦੇਖਦੇ ਹਾਂ ਇਸਰਾਇਲ ਜਿਹੜਾ ਪਰਮੇਸ਼ੁਰ ਦਾ ਚੁਣਿਆ ਹੋਇਆ ਘਰਾਣਾ ਹੈ, ਚੁਣੀ ਹੋਈ ਕੌਮ ਹੈ, ਜਿਹਨਾਂ ਨੂੰ ਪਰਮੇਸ਼ੁਰ ਨੇ ਆਪਣੇ ਲਈ ਅੱਡ ਕੀਤਾ। ਜੇ ਅਸੀਂ ਪਹਿਲੀ ਐਤ ਨੂੰ ਪੜ੍ਹੀਏ ਤਾਂ ਉੱਥੇ ਕੁਛ ਇਸ ਤਰ੍ਹਾਂ ਲਿਖਿਆ ਹੋਇਆ, ਇਸਰਾਇਲੀਆਂ ਨੇ ਯਹੋਵਾ ਦੇ ਅੱਗੇ ਬੁਰਿਆਈ ਕੀਤੀ, ਤਦ ਯਹੋਵਾ ਨੇ ਉਹਨਾਂ ਨੂੰ 70 ਵਰਿਆਂ ਤੋੜੀ ਮਿਦਿਆਨੀਆਂ ਦੇ ਹੱਥ ਕਰ ਦਿੱਤਾ। ਅਜੇ ਜੋ ਪਿਆਰ ਸਦਕਾ ਹੀ ਪਰਮੇਸ਼ੁਰ ਸਾਡੇ ਜੀਵਨ ਸਿੱਧੇ ਤੌਰ ਤੇ ਸਾਡੇ ਨਾਸ਼ ਲਈ ਹੱਥ ਨਹੀਂ ਵਧਾਉਂਦਾ। ਪੁਰਾਣੇ ਨੇਮ ਦੇਖੀਏ ਤਾਂ ਉੱਥੇ ਉਸੇ ਵੇਲੇ ਸਾਡੇ ਪਾਪ ਦਾ ਜਿਹੜਾ, ਸਾਡੀ ਗਲਤੀ ਦਾ ਜਿਹੜਾ ਫਲ ਸਾਨੂੰ ਦਿੱਤਾ ਜਾਂਦਾ ਸੀਗਾ। ਪੂਰੀ ਕਮਿਊਨਿਟੀ, ਪੂਰੇ ਲੋਕ ਇਕੱਠੇ ਹੋ ਕੇ ਜਿਹੜਾ ਪਾਪ ਕਰਦਾ ਸੀ, ਗਲਤੀ ਕਰਦਾ ਸੀਗਾ, ਉਹ ਪਰਮੇਸ਼ੁਰ ਦੀ ਵਿਧੀ ਕਾਨੂੰਨ ਦੇ ਅਨੁਸਾਰ ਉਹਨੂੰ ਸਜ਼ਾ ਦਿੰਦੇ ਸੀਗੇ। ਕਿਸੇ ਰੀਤੀ ਨਾਲ ਉਹਨੇ ਪਾਪ ਕੀਤਾ, ਉਸ ਵਿੱਚ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਸੀ, ਪੱਥਰ ਮਾਰ ਕੇ ਮਾਰ ਦਿੱਤਾ ਜਾਂਦਾ ਸੀਗਾ। ਪਰ ਹੁਣ ਅਸੀਂ ਪਰਮੇਸ਼ੁਰ ਦੇ ਪਿਆਰ ਦੇ ਹੇਠਾਂ, ਉਹਦੀ ਕਿਰਪਾ ਦੇ ਹੇਠਾਂ, ਇਸ ਕਰਕੇ ਪਰਮੇਸ਼ੁਰ ਆਪਣੇ ਪਿਆਰ ਸਦਕਾ ਸਾਡੇ ਉੱਤੇ ਸਿੱਧਾ ਕਸ਼ਤਾ ਨਹੀਂ ਲੈ ਕੇ ਆਉਂਦਾ। ਬਾਈਬਲ 'ਚ ਅਸੀਂ ਦੇਖਦੇ ਹਾਂ ਕਦੇ ਵੀ ਪਰਮੇਸ਼ੁਰ ਨੇ ਆਪਣੇ ਚੁਣਿਆ ਹੋਇਆ ਨੂੰ ਸਿੱਧੇ ਤੌਰ ਤੇ ਜਲ ਪਰਲੋ ਤੋਂ ਬਾਅਦ ਕਦੇ ਨਹੀਂ ਮਾਰਿਆ। ਜਲ ਪਰਲੋ ਪਰਮੇਸ਼ੁਰ ਨੇ ਕਿਹਾ ਸੀਗਾ ਕਿ ਇਹਨਾਂ ਦਾ ਪਾਪ ਬਹੁਤ ਵੱਧ ਗਿਆ, ਹੁਣ ਮੈਂ ਇਹਨਾਂ ਦਾ ਨਾਸ਼ ਕਰਾਂਗਾ, ਅੰਤ ਕਰਾਂਗਾ। ਪਰ ਹਾਂ, ਸਮੇਂ ਸਮੇਂ ਤੇ ਜਦੋਂ ਅਸੀਂ ਪਰਮੇਸ਼ੁਰ ਦੇ ਆਗਿਆਕਾਰ ਨਹੀਂ ਰਹਿੰਦੇ, ਵਫ਼ਾਦਾਰ ਨਹੀਂ ਰਹਿੰਦੇ, ਅਸੀਂ ਪਰਮੇਸ਼ੁਰ ਦੇ ਵਿੱਚ ਜੜ ਫੜ ਕੇ ਉਸਰਦੇ ਨਹੀਂ, ਉਸ ਵੇਲੇ ਪਰਮੇਸ਼ੁਰ ਆਪਣੀ ਕਿਰਪਾ ਨੂੰ ਸਾਡੇ ਤੋਂ ਹਟਾ ਲੈਂਦਾ ਹੈ। ਉਸ ਵੇਲੇ ਪਰਮੇਸ਼ੁਰ ਸਾਨੂੰ ਗੈਰ ਕੌਮਾਂ ਦੇ ਵਿੱਚ ਧੱਕ ਦਿੰਦਾ ਹੈ। ਅਸੀਂ ਗੁਲਾਮੀਆਂ ਬਾਰੇ ਵੀ ਜਾਣਦੇ ਹਾਂ ਕਿਸ ਰੀਤੀ ਦੇ ਨਾਲ ਇਸਰਾਇਲ 2 ਵਾਰ ਵੱਡੀ ਗੁਲਾਮੀ ਚ ਗਿਆ, ਪਹਿਲਾਂ ਮਿਸਰ ਦੀ ਗੁਲਾਮੀ ਤੇ ਫਿਰ ਦੂਜੀ ਬਾਬਲ ਦੀ ਗੁਲਾਮੀ। ਸਮੇਂ ਸਮੇਂ ਉੱਤੇ ਜਦੋਂ ਇਸਰਾਇਲੀ ਪਰਮੇਸ਼ੁਰ ਦੀ ਆਗਿਆ ਦਾ ਉਲੰਘਣ ਕੀਤਾ, ਪਰਮੇਸ਼ੁਰ ਨਾਲ ਵਫ਼ਾਦਾਰ ਇਮਾਨਦਾਰ ਨਾਲ ਰਹੇ, ਉਹਨਾਂ ਦੇ ਵਿਸ਼ਵਾਸ 'ਚ ਗਿਰਾਵਟ ਆਈ, ਉਹਨਾਂ ਨੇ ਸੱਚੇ ਜੀਵਤ ਪਰਮੇਸ਼ੁਰ ਨੂੰ, ਜਿਹਨਾਂ ਨੂੰ ਭਿਆਨਕ ਤੋਂ ਭਿਆਨਕ ਕਸ਼ਟਾਂ ਤੋਂ ਕੱਢ ਕੇ ਲਿਆਂਦਾ, ਮਿਸਰ ਦੀ ਗੁਲਾਮੀ 'ਚੋਂ ਕੱਢ ਕੇ ਲਿਆਂਦਾ, ਆਪਣੇ ਵਿਸ਼ਵਾਸ ਨੂੰ ਛੱਡ ਦਿੱਤਾ।
जिस देखिए शेर ही एक ऐप न जो इसराइली परमेश्वर आज्ञाकार ते वफादार ना रहे ते लिखिया कि परमेश्वर ने इन्हां नूं मिद्यानियां अमालेकियां दे हत्थां विच दे दित्ता। उन्हां दी हालत इहो जिही सीगी, घर जा के पढ़िओ इह पूरा पंजवां छेवां सत्तवां अठवां अध्याय कि इसराइलियां दी हालत इहो जिही सीगी कि मिद्यानी दलां दे दल चढ़ के आउंदे सीगे। जे उन्हां ने कोई फसल बीजी हुई है उन्हूं पक्कण तो पहला बर्बाद कर देंदे सीगे, उन्हां दे माल डंगर लुट के लै जांदे सीगे। इसराइलियां दी हालत इन्नी बदतर हो गई सीगी कि सब कुछ हो चोरी करदे सीगे, अपनी जीविका जीण दे लई लुको लुको के करदे सीगे। जे असीं देखिए उन्होंने चौथी आयत दे विच अते उन्हां दे सामने तंबू ला के पैलियां दा फल अजा अपन तोड़ी मल पक्कण तो पहला उजाड़ दिंदे सीगे, अते इसराइल दे विच आहार नहीं रहण दिंदे, रोटी पानी खाण जोगा नहीं रहण दिंदे सीगे। ना भेड़ ना बल्द ना खोता, अपने डंगर सारे टिट्टी दल वांगू आउंदे सीगे बन के, ओह सारा कुछ लुट के लै जांदे सीगे। और मिद्यानी लोग जिहड़े सीगे ओह बहुत ही भयानक तरीके दे नाल इसराइलियां नूं परेशान करदे सीगे। इसराइली खुंदरां विच और पहाड़ां च खुड्डां बना के लोके विच रहिंदे सीगे। इत्थे असीं देखते हां गिदियोन इक जगह विच चले दे विच कणक उन्हूं छट रहा कुट रहा है लुको के कि वह भी खो के ना ले जाने। उथे परमेश्वर ने उन्हें गल की, पर मैं थोड़ा ध्यान खिंचना चाहना इसराइलियों की हालत यह हुई क्यों, क्योंकि जो असीं तीन तो छे आयतां विच देखिए किस रीति ना उन्हां दी हालत सीगी, किस रीति ना उजाड़े जांदे सीगे, किस रीति ना वह भयानक कष्टां विच दुखां विच परेशानियां विच पए हुए सीगे। जो जदों असीं अज परमेश्वर दे आज्ञाकार ते वफादार नहीं रहिंदे अते असीं परमेश्वर विच जड़ नहीं फड़ के रखदे, परमेश्वर विच जुड़े नहीं रहिंदे, तां इसराइलियां वांग साडे जीवन दे विच भी दुखां ते कष्टां दा आउणा तय आ। उन्हां ने परमेश्वर दे के बुराई कीती। असीं देखते हैं इत्थे कि इसराइलियां ने परमेश्वर दे विच बने रहण नूं पहल ना दित्ती, विश्वास नूं छड्ड दित्ता, विश्वास कमजोर हो गए। उन्होंने बाल दीआं जगबेदियां बना लईआं, बाल दे टुंड बना लए, उन्होंने अपनी जड़ नूं छड्ड दित्ता। अज साडे लई बहुत वड्डी समस्या आ कि असीं जड़ नूं फड़ के नहीं रखदे। एक गल याद रखो, यीशु कहिंदा जिहड़ी टाणी मेरे विच बनी रहिंदी है सोई बहुता फल दिंदी। अज साडे सारिआं लई बहुत वड्डा चैलेंज है कि असीं मसीह दे विच जड़ फड़ के उसरीए, असीं देह दे विच जड़ फड़ के उसरीए, और कलसिया नूं मसीह दे फलां नाल आत्मिक फलां नाल भर दईए। साडे लई बहुत जरूरी है कि असीं अपनी जड़ नूं ना छड्डीए, किवें इसराइलियां ने छड्ड दित्ता। असीं बहुत ही अधीनगी दे नाल परमेश्वर विच अपनी जड़ नूं फड़ना है, और सचमुच जिहड़ा बूटा जड़ नाल नहीं जुड़िया होया, जिहड़ी टहिणी जड़ नाल नहीं जुड़ी हुई, वह कदे जिंदा ही नहीं रह सकदी। थोड़े दिनां लई हरी तां देख सकदी है पर जिंदा नहीं रह सकदी। इसराइलियां की सब तो बड़ी समस्या यही सी कि उन्होंने विश्वास की कमी आई।
जदों वो बहुत ही परेशान हुए ते उन्होंने परमेश्वर दे के दुहाई दिती। दूजी गल की है कि उन्होंने परमेश्वर अगे दुहाई दिती, पछता के परमेश्वर अगे दुहाई दिती। छेवीं सातवीं आयत में देखिए, पढ़ लेने छे सत आयत। सो मिद्यानियां दे कारण इसराइली अत निरतन हो गए अते इसराइलियां ने यहोवा दे अगे दुहाई दिती। अजिहा होया जे इसराइलियां ने मिद्यानियां दे कारण यहोवा अगे दुहाई दिती ता परमेश्वर ने एक बार फिर चेते कराया, मैं तनु चुनिया, मैं तनु ठहराया, मैं तनु अड कीता, पर तुसी मेरे वचन दे स्रोते नहीं बने। लिखिया बहुत निरतन हो गए, उन्होंने जीविका भी औखा हो गया, जीवना भी बदतर हो गया। फिर उन्होंने परमेश्वर दे अगे प्रार्थना की, अपने आप नूं अधीन किया, वो पछताए, परमेश्वर साडे उत्ते कृपा कर। फिर उन्होंने परमेश्वर अगे अरदास की, बेनती की। फिर नबी नूं भेजा गया उन्हां कोल, नबी नूं भी सारियां गल्लां चेते कराईयां, किदां तुहानूं गुलामी चों कढ के लियांदा गया, पर तुसी मेरे वचन दे स्रोते ना बणे। तुसी मेरे नाल चलदे ते रहे, पर चंगे तरह ना चले, मेरे विच जड़ ना सांभिया, तुसी मेरे नाल वफादार ना रहे, मेरे वचन दे स्रोते ना बने। हुण इसराइल दी ए हालत दा कारण की सीगा कि ओह परमेश्वर दी आवाज नूं सुनना छड़ दिता, उन्होंने अपने लिए बाल नूं चुन लिया। जो असि भी बहुत बार अपने जीवन च बाल नूं बाज मारते हैं, असी ना परमेश्वर च जड़ रखे हैं, ना कलसिया च जड़ रखते हैं, असी किसी होर चीज नूं अपने जीवन का मुख स्रोत बना लेने। वो परमेश्वर की आवाज के स्रोते ना बने। इसराइल की मुख समस्या पता की सी, उन्होंने कोल परमेश्वर के उत्ते विश्वास के विच घाट आ गई सी, उन्हों का विश्वास घट गया सीगा, उन्हों का विश्वास डिग पिया सीगा। क्यों डिगया विश्वास? क्योंकि उन्होंने जीवन का केंद्र परमेश्वर ते यीशु मसीह ने रहा। अपने आप नु खुश करना उन्हां दे ध्यान दा केंद्र बन गया सीगा। और शरीरक तौर ते अपने आप नु आनंद करने वाले बन गए, उन्हां दे ध्यान दा केंद्र हुण यीशु नहीं रहा सीगा, परमेश्वर नहीं रहा सीगा। वो अपने आप नूं खुश करने वास्ते, अपने आप नूं सुख साधन आराम लैण वास्ते ही परमेश्वर दे नाल चलना चाहुंदे सीगे। पर होया कि उन्हां दे विश्वास च गिरावट आ गई। जिजो जदों असीं शरीरक हो के परमेश्वर नाल चलण दा यतन करांगे तां साडे जीवन च शैतान झपदे दखलअंदाजी कर देगा। वो हुण मुश्किलां दे वेले यीशु नूं याद करदे सी, परमेश्वर नूं याद करदे सीगे। अज साडे च वी बहुते आ, साडे ध्यान दा केंद्र वी की है? संसार दे सुख साधन, संसार दीआं लोड़ां, संसार दा सारा कुछ, जदके परमेश्वर इह सब कुछ सानूं देणा चाहुंदा आ और दिंदा वी है। सब तो वड्डी समस्या सीगी उन्होंने विश्वास की घाट। विश्वास की घाट क्यों सीगी? वो अपने आप को धरती ते खुश करन लग पे, उन्होंने ध्यान का केंद्र अपने आप को आनंद करना और बरकत आशा नु पाना।
ਮੁਸ਼ਕਲਾਂ ਦੇ ਸਮੇਂ ਪਰਮੇਸ਼ਰ ਕੋਲ ਆਉਂਦੇ ਸੀ, ਲੋੜ ਵੇਲੇ ਪਰਮੇਸ਼ਰ ਕੋਲ ਆਉਂਦੇ ਸੀਗੇ। ਇਸ ਕਰਕੇ ਉਹਨਾਂ ਦੇ ਵਿਸ਼ਵਾਸ 'ਚ ਗਿਰਾਵਟ ਆ ਗਈ। ਉਹਨਾਂ ਨੂੰ ਇਹ ਲੱਗਣ ਲੱਗ ਪਿਆ ਕਿ ਹੁਣ ਪਰਮੇਸ਼ਰ ਸਾਡੀ ਆਵਾਜ਼ ਨੂੰ ਸੁਣਦਾ ਨਹੀਂ ਹੈ, ਹੁਣ ਪਰਮੇਸ਼ਰ ਸਾਡੇ ਨਾਲ ਨਹੀਂ। ਉਹਨਾਂ ਨੂੰ ਲੱਗਾ ਕਿ ਸਾਹਮਣੇ ਬਾਲ ਦੇਵਤਾ ਆ, ਇਹ ਸਾਡੀ ਸਮੱਸਿਆ ਦਾ ਹੱਲ ਕਰ ਦਊਗਾ। ਉਹ ਪਰਮੇਸ਼ਰ ਨੂੰ ਛੱਡ ਕੇ ਉਹਨਾਂ ਦੀ ਬੁਰਾਈ ਪਤਾ ਕੀ ਸੀਗੀ, ਪਰਮੇਸ਼ਰ ਨੂੰ ਛੱਡ ਕੇ ਘਰਾਂ 'ਚ ਬਾਲ ਨੂੰ ਲੈ ਆਏ ਸੀਗੇ। ਔਰ ਪਰਮੇਸ਼ਰ ਕਦੇ ਵੀ ਆਪਣੇ ਸਨਮੁਖ ਆਪਣੇ ਬਰਾਬਰ ਆਪਣੇ ਸ਼ਰੀਕ ਨੂੰ ਪਸੰਦ ਨਹੀਂ ਕਰਦਾ। ਪਰਮੇਸ਼ਰ ਕਹਿੰਦਾ ਮੇਰੇ ਸਨਮੁਖ ਮੇਰੇ ਸ਼ਰੀਕ ਨਾ ਬਣਾਓ। ਅਸੀਂ ਸੱਚਮੁੱਚ ਕੋਈ ਏਦਾਂ ਦੀ ਟੁੰਡ ਜਾਂ ਮੂਰਤਾਂ ਅੱਜ ਘਰਾਂ 'ਚ ਨਹੀਂ ਬਣਾਉਂਦੇ, ਪਰ ਅਸੀਂ ਜਦੋਂ ਸਰੀਰਕ ਤੌਰ 'ਤੇ ਆਪਣੇ ਆਪ ਨੂੰ ਏਦਾਂ ਦੇ ਜੀਵਨ 'ਚ ਧੱਕ ਲੈਂਦੇ ਹਾਂ, ਉਹ ਬਾਲ ਦੇ ਟੁੰਡ ਹੀ ਹੈ, ਉਹ ਸਭ ਕੁਛ ਬਾਲ ਦੀ ਪੂਜਾ ਹੀ ਹੈ। ਦੂਜੀ ਗੱਲ ਕੀ ਸੀਗੀ, ਇੱਥੇ ਸਾਨੂੰ ਵੀ ਧਿਆਨ ਕਰਨ ਦੀ ਲੋੜ ਆ ਕਿ ਕਿਸ ਰੀਤੀ ਨਾਲ ਇਸਰਾਇਲੀਆਂ ਦਾ ਜੀਵਨ ਜਿਹੜਾ ਆ ਵੱਧ ਤੋਂ ਵੱਧ ਹੁੰਦਾ ਚਲਾ ਗਿਆ। ਔਰ ਏਦਾਂ ਦੀ ਭਿਆਨਕ ਸਥਿਤੀ 'ਚ ਪਰਮੇਸ਼ੁਰ ਦੇ ਲੋਕ, ਜੇ 13 ਆਇਤ ਨੂੰ ਦੇਖੀਏ, ਜਦੋਂ ਪਰਮੇਸ਼ੁਰ ਨੇ ਕਿਹਾ ਹੇ ਸੂਰਵੀਰ ਯੋਧੇ, ਗਿਦਿਓਨ ਨੂੰ ਕਿਹਾ ਕਿ ਦੂਤ ਨੇ, ਕਹਿੰਦਾ ਮੈਂ ਸੂਰਵੀਰ ਕਿੱਥੇ ਆ, ਜੇ ਅਸੀਂ ਸੂਰਵੀਰ ਹੁੰਦੇ ਤਾਂ ਪਰਮੇਸ਼ੁਰ ਸਾਡੇ ਨਾਲ ਨਾ ਹੁੰਦਾ। ਕਿੱਥੇ ਆ ਉਹ ਪਰਮੇਸ਼ੁਰ ਜਿਹੜੀਆਂ ਅਸੀਂ ਬਾਤਾਂ ਸੁਣਦੇ ਸੀ, ਗੱਲਾਂ ਸੁਣਦੇ ਸੀ, ਅੱਜ ਸਾਡੀ ਹਾਲਤ ਕੀ ਹੈ, ਪਰਮੇਸ਼ੁਰ ਸਾਡੇ ਨਾਲ ਨਹੀਂ ਹੈ। ਹੁਣ ਜਦੋਂ ਅਸੀਂ ਮਸੀਹ ਦੇ ਪਿੱਛੇ ਚੱਲਣ ਵਾਲੇ ਹਾਂ ਜੀ, ਜੋ ਸਾਨੂੰ ਵੀ ਚਾਹੀਦਾ ਹੈ ਕਿ ਹੁਣ ਅਸੀਂ ਪਰਮੇਸ਼ੁਰ ਨਾਲ ਆਪਣੇ ਪਿਆਰ ਦੀ ਜਾਂਚ ਕਰੀਏ ਕਿ ਮੈਂ ਪਰਮੇਸ਼ੁਰ ਨੂੰ ਕਿੰਨਾ ਕੁ ਪਿਆਰ ਕਰਦਾ ਹਾਂ। ਮੁੱਖ ਰੂਪ 'ਚ ਅਸੀਂ ਕਿਸ ਲਈ ਪਰਮੇਸ਼ੁਰ ਦੀ ਸੇਵਾ ਕਰਦੇ ਹਾਂ, ਕਿਸ ਲਈ ਚਰਚ ਆਉਂਦੇ ਹਾਂ, ਕਿਸ ਲਈ ਅਸੀਂ ਯੇਸ਼ੂ ਮਸੀਹ ਤੇ ਵਿਸ਼ਵਾਸ ਕਰਦੇ ਹਾਂ, ਇਸ ਲਈ ਕਿ ਅਸੀਂ ਯੇਸ਼ੂ ਕੋਲੋਂ ਸਭ ਕੁਛ ਪਾਈਏ। ਧਿਆਨ ਦੇਣ ਦੀ ਲੋੜ ਹੈ, ਹਾਂ ਅਸੀਂ ਪਾਉਣਾ ਹੈ ਸਭ ਕੁਛ, ਪਰਮੇਸ਼ੁਰ ਨੇ ਸਾਨੂੰ ਸਭ ਕੁਛ ਦੇਣਾ ਹੈ, ਪਰ ਜੇ ਅਸੀਂ ਆਉਂਦੇ ਇਸ ਲਈ ਹਾਂ ਤਾਂ ਅਸੀਂ ਗਲਤ ਹਾਂ। ਉਹਨੇ ਸਾਨੂੰ ਸੱਦਾ ਦਿੱਤਾ ਆ, ਉਹ ਕਹਿੰਦਾ ਮੈਂ ਤੁਹਾਨੂੰ ਚੁਣਿਆ ਤੇ ਠਹਿਰਾਇਆ ਵੀ ਜਾਓ ਜਾ ਕੇ ਫੜ ਲਿਆਓ। ਉਹਨੇ ਸਾਨੂੰ ਇਸ ਲਈ ਨਹੀਂ ਸੱਦਾ ਦਿੱਤਾ ਕਿ ਆ ਜਾਓ ਬਰਕਤਾਂ ਲਓ ਬਰਕਤਾਂ ਲਓ, ਇਸ ਵਾਸਤੇ ਹੀ ਸੱਦਾ ਨਹੀਂ ਦਿੱਤਾ। ਸਾਡੇ ਧਿਆਨ ਦਾ ਕੇਂਦਰ ਯੇਸ਼ੂ ਕੋਲੋਂ ਬਰਕਤਾਂ ਪਾਉਣਾ ਨਹੀਂ ਹੋਣਾ ਚਾਹੀਦਾ, ਜੋ ਇੱਥੇ ਇਸਰਾਇਲੀਆਂ ਦਾ ਹੋ ਗਿਆ ਸੀ। ਇਸ ਕਰਕੇ ਉਹਨਾਂ ਨੇ ਪਰਮੇਸ਼ੁਰ ਤੇ ਵਿਸ਼ਵਾਸ ਛੱਡ ਦਿੱਤਾ, ਯੇਸ਼ੂ ਮਸੀਹ ਤੇ ਵਿਸ਼ਵਾਸ ਛੱਡ ਦਿੱਤਾ, ਔਰ ਵਿਸ਼ਵਾਸ ਕਰਨ ਲੱਗੇ ਬਾਲ ਦੇ ਉੱਤੇ। ਹਰ ਘਰ ਵਿੱਚ ਉਹਨਾਂ ਨੇ ਬਾਲ ਦੀ ਜਗਵੇਦੀ ਬਣਾ ਲਈ, ਬਾਲ ਦੇ ਟੁੰਡ ਬਣਾ ਲਏ। ਯਾਦ ਰੱਖੀਏ, ਮਸੀਹ ਲਈ ਸਾਡਾ ਪਿਆਰ ਤਦ ਹੀ ਸੱਚਾ ਹੋ ਸਕਦਾ ਆ ਜੇਕਰ ਅਸੀਂ ਕਿਸੇ ਵੀ ਹਾਲਤ ਵਿੱਚ ਕਿਸੇ ਵੀ ਸਥਿਤੀ ਵਿੱਚ ਪਰਮੇਸ਼ੁਰ ਨੂੰ ਪਿਆਰ ਕਰਨ ਵਿੱਚ ਲੱਗੇ ਰਹੀਏ, ਔਰ ਕਿਸੇ ਵੀ ਹਾਲਤ ਵਿੱਚ ਅਸੀਂ ਯੇਸ਼ੂ ਮਸੀਹ ਨੂੰ ਨਾ ਛੱਡੀਏ। ਇਸ ਰਾਹ 'ਚ ਮੁਸ਼ਕਲਾਂ, ਕਸ਼ਟ, ਦੁੱਖਾਂ ਦਾ ਝੱਲਣਾ, ਸਤਾ, ਨੁਕਸਾਨ ਸ਼ਾਮਿਲ ਹੋ ਸਕਦਾ ਹੈ। ਖੁਦਾਵੰਦ ਯੇਸ਼ੂ ਮਸੀਹ ਨੇ ਕਿਹਾ ਸੀਗਾ, ਜੇ ਕੋਈ ਮੇਰੇ ਪਿੱਛੇ ਆਉਣਾ ਚਾਹੇ ਤਾਂ ਆਪਣੀ ਸਲੀਬ ਚੁੱਕ ਕੇ ਮੇਰੇ ਪਿੱਛੇ ਚੱਲੇ। ਆ ਜਾਓ ਲੈ ਜਾਓ ਬਰਕਤਾਂ ਔਰ ਸੰਸਾਰ ਦੇ ਧਨ ਦੌਲਤ ਔਰ ਸੁੱਖ ਸਾਧਨ ਮੈਂ ਦਿੰਦਾ ਆ, ਇਹ ਯੇਸ਼ੂ ਦਾ ਸੱਦਾ ਨਹੀਂ ਹੈ। ਹਾਂ ਦਿੰਦਾ ਉਹ ਸਭ ਕੁਛ ਹੈ, ਤੁਹਾਡੇ ਮੰਗਣ ਤੋਂ ਪਹਿਲਾਂ ਉਹਨੇ ਦਿੱਤਾ, ਸਾਡੇ ਰਚੇ ਜਾਣ ਤੋਂ ਪਹਿਲਾਂ ਸਾਡੀ ਹਰ ਵਸਤਾ ਉਹਨੇ ਇੰਤਜ਼ਾਮ ਕੀਤਾ। ਅੱਜ ਵੀ ਜਿਹੜਾ ਯੇਸ਼ੂ ਦੇ ਨੇੜੇ ਆਉਂਦਾ ਆ ਉਹਦੇ ਘਰ ਦੇ ਹਾਲਾਤ ਬਦਲਦੇ ਆ, ਬਰਕਤਾਂ ਨਾਲ ਘਰ ਭਰਦੇ ਆ, ਉਹ ਜੀਵਨ ਬਰਕਤਮਈ ਹੋ ਜਾਂਦੇ ਆ। ਪਰ ਜੋ ਫਿਰ ਮੈਂ ਤੁਹਾਡਾ ਧਿਆਨ ਖਿੱਚਣਾ ਚਾਹੁੰਦਾ, ਇਸਰਾਇਲੀਆਂ ਦਾ ਵਿਸ਼ਵਾਸ ਡਿੱਗ ਪਿਆ ਸੀਗਾ ਕਿਉਂਕਿ ਉਹਨਾਂ ਦਾ ਧਿਆਨ ਇੱਧਰ ਨੂੰ ਚਲਾ ਗਿਆ। ਤੁਹਾਡਾ ਧਿਆਨ ਇੱਧਰ ਨਹੀਂ ਹੋਣਾ ਚਾਹੀਦਾ। ਤੀਜੀ ਗੱਲ ਜਿਹੜੀ ਮੈਂ ਕਰਨਾ ਚਾਹੁੰਦਾ, ਹੁਣ ਜਦੋਂ ਗਿਦਿਓਨੀਆਂ ਨੇ ਉਹਨਾਂ ਨੂੰ ਦੱਬ ਲਿਆ, ਬਹੁਤ ਹੀ ਪਰੇਸ਼ਾਨ ਕਰ ਦਿੱਤਾ, ਉਹਨਾਂ ਦਾ ਜੀਵਕਾ ਵੀ ਖੋਹ ਕੇ ਲੈ ਜਾਂਦੇ ਸੀਗੇ, ਬਹੁਤ ਪਰੇਸ਼ਾਨ ਸੀਗੇ, ਇੱਥੋਂ ਤੱਕ ਕਿ ਲੁਕੋ ਲੁਕੋ ਕੇ ਥੋੜਾ ਥੋੜਾ ਰਾਸ਼ਨ ਆਪਣੇ ਲਈ ਜਮ੍ਹਾਂ ਕਰਨ ਲਈ ਚਲੇ ਦੇ ਵਿੱਚ ਮਿਧ ਰਿਹਾ, ਲੁਕੋ ਕੇ ਛੱਡਣ ਡਿਆ।
परमेश्वर ने उन्हें गल की, परमेश्वर का दूत ओदे कोल आया, उन्हें कहिंदा हे हे तकड़े सूरवीर, यहोवा तेरे नाल आ। गिदियोन दे नाल परमेश्वर ने गल की, परमेश्वर नूं मन पौंदा लब्भा गिदियोन, यहोवा दे दूत ने दर्शन दिता ते उन्हूं आख्या हे तकड़े सूरवीर यहोवा तेरे नाल आ। बहुत बार जदों साडे जीवन च कष्ट आउंदा आ, मुश्किल आउंदी आ, तंगी आउंदी आ, जदों आके साडी कोई भैण साडा भरा सानूं दिलासा दिंदा है वचन पढ़ के, हौसला ना हार परमेश्वर तेरे नाल आ, कि ओह एक्सेप्ट करदा इस गल नूं? उन्हूं लगता है कि परमेश्वर मेरे नाल नहीं है। यही गल गिदियोन ने दूत नूं कही। गिदियोन ने आख्या हे प्रभु, ये यहोवा साडे नाल हुंदा तां इह सारी विपता साडे उत्ते काहनूं पैंदी। बहुत वार असीं देखते हां विपता दे विच असीं सोचदे हां कि परमेश्वर साडे नाल जीजो, जे असी अपना ध्यान दा केंद्र यीशु मसीह नूं बनाईए, यीशु कहिंदा पहलां उहदे राज ते धर्म नूं पालो तां इह सारियां वस्तां वी तुहानूं दित्तियां जाणगीआं। साडे ध्यान दा केंद्र संसार दे सुख साधन जां बरकतां ना हो के यीशु मसीह नूं रखणा आ असीं। उहदे विच परमेश्वर कहिंदा फिर सारियां चीजां तुहानूं दित्तियां जाणगीआं। ध्यान दा केंद्र जदों हटिया, इसराइलियां दे ध्यान दा केंद्र यीशु तो हट गया, परमेश्वर तो हट गया, ओ संसार दे सुख साधना विच फस गया। बहुत वार असीं सोचते हां कि परमेश्वर मेरे नाल नहीं है। मैं तुहानूं इक कहानी दसना चाहुंदा। एक वारी एक इंसान सीगा जिहड़ा बहुत तकड़ा विश्वासी सीगा, बहुत प्रार्थना करता सीगा, प्रार्थना का योद्धा सीगा। ओ पहाड़ी इलाके जिथे बर्फ बहुत पैंदी उधर रहिंदा सीगा, और उन्हें एक टारगेट तय करना सीगा जिहड़ा बहुत ही उच्चा सीगा, जिथे साधी भी मुश्किल सीगी और चढ़ना सीगा उन्हें उत्थे जाना सीगा। वो प्रार्थना दे नाल जोश दे नाल उन्हें आरंभ किया, तां उन्हें की देखिया कि उहदे अगे अगे एक पैड चलदी, क्योंकि बर्फ में जिहड़े चले उन्हां नूं पता मैं तां चलिया, कि बर्फ में जिहड़े चलदे आ जे उत्थे पैड हैगी आ उत्थे बर्फ बैठी हुई हुंदी है, और तुसीं आराम नाल पैर रख के अगे तुर पैंदे आ, नहीं तां जे तुसीं बर्फ पैर रखोगे तुसीं 3 फुट विच लगा अगला पैर उधरों खिचोगे बर्फ विचों, फिर दूजे फिर खिचोगे फसिया ही रहिंदा पैर। पर उन्हें की देखिया कि एक पैड़ बनी हुई है, जिथों कोई लंघिया होंदा उत्थे बर्फ सख्त हो जाती है, उत्थे एक थां बन जाता आराम नाल पैर रख के तुसीं तुहाडी जिहड़ी खिचण दी ताकत है बच जाती है। उन्हें की देखिया एक पैड़ बनी हुई है, बड़े आराम दे नाल ओ पैड़ दे विच पैर धरदा होया अगे वध रहा और आराधना करता होया प्रार्थना करता होया अगे वध रहा, प्रभु तेरा धन्नवाद, कहिंदा प्रभु मेरे अगे अगे जा रहा। ਜਦੋਂ ਇਹ ਗਿਆ ਹੋਰ ਉੱਚੀ ਥਾਂ ਦੇ ਉੱਤੇ ਗਿਆ, ਉਹ ਕੀ ਦੇਖਦਾ ਹੈ ਕਿ ਮੇਰੇ ਪੈਰ ਖਤਮ ਹੋ ਜਾਂਦੇ, ਕਿਉਂਕਿ ਉੱਥੇ ਸਾਹ ਲੈਣ 'ਚ ਵੀ ਦਿੱਕਤ ਹੁੰਦੀ, ਆਕਸੀਜਨ ਦੀ ਕਮੀ ਹੋ ਗਈ, ਔਰ ਉਹ ਚੜ ਰਿਹਾ ਹੁਣ ਉਹ ਪੈਰ ਉਹਦਾ ਮੁੜ ਕੇ ਫਸ ਰਿਹਾ ਵਿੱਚ, ਲੱਗਦਾ ਉਹਨੂੰ ਵੀ ਵਿੱਚ ਫਸ ਰਿਹਾ ਖਿੱਚ ਰਿਹਾ, ਉਹ ਕਹਿੰਦਾ ਵੀ ਮੇਰਾ ਜ਼ੋਰ ਲੱਗਣ ਡਿਆ, ਉਹ ਮਹਿਸੂਸ ਹੋਣ ਲੱਗ ਪਿਆ ਕਿ ਦੇਖਿਆ ਉਹਨੇ ਕਿ ਪ੍ਰਭੂ ਹੈ ਨਹੀਂ ਗਾ, ਉਹਨੂੰ ਭਰਮ ਹੋ ਗਿਆ ਕਿ ਪਰਮੇਸ਼ਰ ਹੁਣ ਮੇਰੇ ਨਾਲ ਨਹੀਂ ਹੈ। ਜੀਜੇ ਜਦੋਂ ਭਰਮ ਆ ਜਾਂਦਾ ਹੈ ਔਰ ਅਸੀਂ ਡੁੱਬਣ ਲੱਗਦੇ। ਪਤਰਸ ਦੇ ਕੋਲ ਵੀ ਭਰਮ ਆ ਗਿਆ ਲੱਫ ਵੱਲ ਦੇਖ ਕੇ, ਜਿਹੜਾ ਪਾਣੀ ਤੇ ਚੱਲਦਾ ਸੀਗਾ ਉਹ ਅੱਧਾ ਪਾਣੀ ਚ ਡੁੱਬ ਗਿਆ, ਉਹਨੇ ਵੀ ਭਰਮ ਕੀਤਾ ਔਰ ਚੱਲ ਰਿਹਾ ਆ ਪਰ ਹੁਣ ਸ਼ਿਕਾਇਤ ਕਰਦਾ ਹੈ, ਕਹਿੰਦਾ ਪ੍ਰਭੂ ਜਦੋਂ ਬਿਲਕੁਲ ਔਖਾ ਸਮਾਂ ਆਇਆ, ਜਦੋਂ ਮੇਰੇ ਤੇ ਕਸ਼ਟ ਆਇਆ ਤੂੰ ਛੱਡ ਦਿੱਤਾ, ਥੋੜਾ ਚੱਲਿਆ ਕਿ ਪਰਮੇਸ਼ਰ ਨੂੰ ਕਹਿੰਦਾ ਉਹ ਭਲਿਆ ਲੋਕਾ ਤੂੰ ਮੋਰੇ ਪੈਰ ਨਾ ਦੇਖ ਕੇ ਕਹਿਣ ਡਿਆ ਆ
ਵੀ ਪੈੜ ਹਾਣੀ ਤੂੰ ਮੇਰੇ ਨਾਲ ਨਹੀਂ ਹੈ। ਮੈਂ ਤੈਨੂੰ ਆਪਣੇ ਮੋਢਿਆਂ ਤੇ ਚੱਕਿਆ, ਜਿਹੜਾ ਤੁਰ ਰਿਹਾ ਤੂੰ ਹੁਣ, ਇਹ ਮੇਰੀ ਪੈੜ ਆ, ਤੇਰੀ ਪੈੜ ਨਹੀਂ। ਹਾਲੇਲੂਇਆ। ਸਾਨੂੰ ਕਦੇ ਵੀ ਇਹ ਸੋਚਣਾ ਨਹੀਂ ਚਾਹੀਦਾ, ਕਿਸੇ ਵੀ ਸਥਿਤੀ ਚ ਕਿਸੇ ਵੀ ਹਾਲਾਤ ਚ ਸੋਚਣਾ ਨਹੀਂ ਚਾਹੀਦਾ। ਜਦੋਂ ਉਹਨੇ ਸਵਾਲ ਕੀਤਾ, ਬਹੁਤ ਵਾਰ ਜਦੋਂ ਅਸੀਂ ਪਾਪ ਨੂੰ ਆਪਣੇ ਜੀਵਨ ਚ ਥਾਂ ਦਿੰਦੇ ਹਾਂ ਤਾਂ ਅਸੀਂ ਪਰਮੇਸ਼ਰ ਚ ਆਪਣੀ ਜੜ ਕਮਜ਼ੋਰ ਕਰ ਲੈਂਦੇ। ਇਸ ਕਰਕੇ ਇੱਕ ਸਾਡੇ ਤੇ ਆਉਂਦਾ ਵਿਸ਼ਵਾਸ ਦੀ ਕਮਜ਼ੋਰੀ, ਫੈਸਲਿਆਂ ਚ ਨਿਡਰਤਾ ਨਹੀਂ ਰਹਿੰਦੀ, ਫੈਸਲੇ ਚੂਜ਼ ਅਸੀਂ ਹੋਰ ਕਰਨ ਲੱਗ ਪਏ ਨੇ ਤਾਂ ਅਸੀਂ ਮੁਸ਼ਕਲਾਂ ਅਤੇ ਮੁਸੀਬਤਾਂ ਚ ਫਸ ਕੇ ਹਤਾਸ਼ ਹੋ ਕੇ ਨਿਰਾਸ਼ ਹੋ ਕੇ ਅਸੀਂ ਸ਼ਿਕਾਇਤ ਕਰਦੇ ਹਾਂ, ਅਸੀਂ ਕਮਜ਼ੋਰ ਹੋ ਜਾਂਦੇ ਹਾਂ ਵਿਸ਼ਵਾਸ ਵਿੱਚ। ਤਾਂ ਬਹੁਤ ਵਾਰ ਅਸੀਂ ਹਤਾਸ਼ ਹੋ ਕੇ ਗਿਦਿਓਨ ਵਾਂਗੂ ਸਵਾਲ ਕਰਨ ਲੱਗੇ ਹਾਂ, ਲੱਗ ਜਾਂਦੇ ਹਾਂ ਕਿ ਕਿੱਥੇ ਆ ਪਰਮੇਸ਼ਰ? ਪਹਿਲਾਂ ਜਿਹੜਾ ਕੰਮ ਕਰਦਾ ਸੀਗਾ, ਪਹਿਲਾਂ ਜਿਹੜਾ ਮੇਰੇ ਨਾਲ ਸਾਮਰਥੀ ਨਜ਼ਰ ਆਉਂਦਾ ਸੀਗਾ, ਹੁਣ ਮੈਨੂੰ ਨਜ਼ਰ ਨਹੀਂ ਆਉਂਦਾ। ਜੀਜੋ, ਕਈ ਵਾਰ ਪਰਮੇਸ਼ਰ ਸਾਨੂੰ ਕੁਛ ਸਿਖਾਉਣਾ ਚਾਹੁੰਦਾ ਹੈ, ਹੁੰਦਾ ਉਹ ਸਾਡੇ ਨਾਲ ਆ ਪਰ ਸਾਨੂੰ ਨਜ਼ਰ ਨਹੀਂ ਆਉਂਦਾ। ਸਾਨੂੰ ਯਾਦ ਰੱਖਣਾ ਚਾਹੀਦਾ, ਪਰਮੇਸ਼ਰ ਆਪਣੇ ਲੋਕਾਂ ਲਈ ਅਤੇ ਆਪਣੇ ਲੋਕਾਂ ਦੇ ਦੁਆਰਾ ਬਹੁਤ ਵੱਡੇ ਵੱਡੇ ਕੰਮ ਕਰਨਾ ਚਾਹੁੰਦਾ ਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਿੱਦਾਂ ਗਿਦਿਓਨ ਨੇ ਕਿਹਾ, ਜੇ ਪਰਮੇਸ਼ਰ ਨਾਲ ਹੁੰਦਾ ਤਾਂ ਹਾਲਤ ਕਿਉਂ ਹੁੰਦੀ? ਸਾਨੂੰ ਜਾਂਚਣਾ ਚਾਹੀਦਾ ਆ, ਜੇ ਸਾਡੇ ਦੁਆਰਾ ਪਰਮੇਸ਼ਰ ਦੇ ਕੰਮ ਨਹੀਂ ਹੋ ਰਹੇ, ਜੇ ਸਾਡੇ ਘਰ ਵਿੱਚ ਪਹਿਲੇ ਵਾਲੀ ਸ਼ਾਂਤੀ ਨਹੀਂ ਹੈ, ਜੇ ਸਾਡੇ ਘਰ ਵਿੱਚ ਪਹਿਲੇ ਵਾਲੀ ਬਰਕਤ ਨਹੀਂ ਹੈ, ਤਾਂ ਸਾਨੂੰ ਬੈਠ ਕੇ ਸੋਚਣਾ ਚਾਹੀਦਾ ਆ। ਸਾਨੂੰ ਆਪਣੇ ਸਮਰਪਣ ਦੀ, ਆਪਣੀ ਤੌਬਾ ਦੀ, ਆਪਣੇ ਪਛਤਾਵੇ ਦੀ ਜਾਂਚ ਕਰਨੀ ਚਾਹੀਦੀ ਹੈ ਤੇ ਮੁੜ ਸਾਨੂੰ ਆਪਣੇ ਆਪ ਨੂੰ ਪਰਮੇਸ਼ਰ ਦੀਆਂ ਯੋਜਨਾਵਾਂ ਲਈ ਸਮਰਪਣ ਕਰਨ ਦੀ ਲੋੜ ਹੈ, ਤਾਂ ਜੋ ਪਰਮੇਸ਼ਰ ਤੁਹਾਨੂੰ ਆਪਣੇ ਕੰਮ ਲਈ ਇਸਤੇਮਾਲ ਕਰ ਸਕੇ। ਪਰਮੇਸ਼ਰ ਤੁਹਾਡੇ ਚ ਸਮਰਥੀ ਕੰਮਾਂ ਨੂੰ ਪ੍ਰਗਟ ਕਰ ਸਕੇ, ਤੁਹਾਡੇ ਜੀਵਨ ਚ ਆਪਣੀ ਸਮਰਥ ਨੂੰ ਭਰ ਸਕੇ। ਲੋੜਿਆ, ਅਸੀਂ ਜਾਂਚ ਕਰੀਏ ਔਰ ਪਰਮੇਸ਼ਰ ਦੀ ਯੋਜਨਾ ਲਈ, ਪਰਮੇਸ਼ਰ ਤੂੰ ਮੇਰੇ ਜੀਵਨ ਚ ਕੀ ਚਾਹੁੰਦਾ ਆ, ਆਪਣੇ ਆਪ ਨੂੰ ਸਮਰਪਿਤ ਕਰਨ ਦੀ ਫਿਰ ਲੋੜ ਆ, ਖਾਲੀ ਕਰਨ ਦੀ ਲੋੜ ਆ। ਪਰਮੇਸ਼ਰ ਜ਼ਰੂਰ ਹੀ ਮੁੜ ਸਾਡੇ ਚ ਆਪਣੇ ਸਾਮਰਥੀ ਕੰਮਾਂ ਦਾ ਆਰੰਭ ਕਰੇਗਾ। 6:16 ਨੂੰ ਅਸੀਂ ਪੜ੍ਹੀਏ, ਜੋ ਵਚਨ ਗਿਦਿਓਨ ਦੇ ਨਾਲ ਪਰਮੇਸ਼ਰ ਨੇ ਦੁਹਰਾਇਆ, ਉਹਦੇ ਦੂਤ ਨੇ ਦੁਹਰਾਇਆ, ਮੈਂ ਜ਼ਰੂਰ ਤੇਰੇ ਨਾਲ ਹੋਵਾਂਗਾ, ਤੂੰ ਮਦਿਆਨੀਆਂ ਨੂੰ ਇੱਕੋ ਮਨੁੱਖ ਵਾਂਗੂ ਵੱਢ ਸੁੱਟੇਗਾ। ਪਰਮੇਸ਼ਰ ਨੇ ਆਪਣੇ ਦੂਤ ਨੂੰ ਭੇਜਿਆ, ਜਿਹੜਾ ਮਦਿਆਨੀਆਂ ਦੇ ਵਿੱਚ ਬਹੁਤ ਇੱਕ ਨਿਰਾਸ਼ਾ ਆਈ ਹੋਈ ਸੀਗੀ, ਉਹ ਟੁੱਟ ਚੁੱਕੇ ਸੀਗੇ ਔਰ ਨੌਜਵਾਨ, ਬਿਲਕੁਲ ਨੌਜਵਾਨ ਆ ਗਿਦਿਓਨ, ਪਰ ਉਹ ਵੀ ਹਾਰਿਆ ਹੋਇਆ, ਉਹਨੂੰ ਪਰਮੇਸ਼ਰ ਤਕੜਿਆ ਕਰਦਾ ਹੈ। ਕਹਿੰਦਾ ਜਿਹੜੀਆਂ ਫੌਜਾਂ ਤੁਹਾਨੂੰ ਲੁੱਟਣ ਵਾਸਤੇ ਆਉਂਦੀਆਂ ਸੀਗੀਆਂ ਨਾ, ਹੁਣ ਤੂੰ ਇਹਨਾਂ ਫੌਜਾਂ ਨੂੰ ਉਦੋਂ ਕਹਿੰਦਾ ਆ ਜਦੋਂ ਉਹਨਾਂ ਨੇ ਪਛਤਾਇਆ, ਜਦੋਂ ਉਹਨੇ ਆਪਣੇ ਆਪ ਦੀ ਜਾਂਚ ਕੀਤੀ, ਉਹਨਾਂ ਨੇ ਪਰਮੇਸ਼ਰ ਵੱਲ ਤੱਕਿਆ, ਪਰਮੇਸ਼ਰ ਨੂੰ ਆਪਣੇ ਜੀਵਨ ਦਾ ਕੇਂਦਰ ਬਣਾਇਆ, ਤਾਂ ਪਰਮੇਸ਼ਰ ਕਹਿੰਦਾ ਡਰ ਨਾ, ਹੇ ਸੂਰਵੀਰ ਯੋਧੇ, ਮੈਂ ਤੇਰੇ ਨਾਲ ਹੋਵਾਂਗਾ। ਪਰ ਜਿਹੜੇ ਮਦਿਆਨੀ ਤੁਹਾਨੂੰ ਲੁੱਟ ਕੇ ਲਿਆਂਦੇ ਸੀਗੇ ਨਾ, ਹੁਣ ਤੂੰ ਉਹਨਾਂ ਨੂੰ ਏਦਾਂ ਵੱਢੇਗਾ ਜਿੱਦਾਂ ਇੱਕ ਮਨੁੱਖ ਨੂੰ ਵੱਢੀਦਾ। ਜੇ ਅਸੀਂ ਸ਼ਿਮਾ ਲਿਆ ਦੀ 25-29 ਅਧਿਆਇ ਦੇਖੀਏ ਕਿ ਗਿਦਿਓਨ ਨੇ ਮੁੜ ਸਾਮਰਥ ਪਾਈ ਅਤੇ ਪਰਮੇਸ਼ਰ ਨੂੰ ਕੀ ਕਿਹਾ, ਦੂਤ ਨੇ ਕਿਹਾ ਉੱਠ, ਹੁਣ ਤੂੰ ਆਪਣੇ ਪਿਤਾ ਦੇ ਘਰ ਵਿੱਚ ਜਾ, ਉੱਥੇ ਜਿਹੜੀ ਉਹਨੇ ਬਾਲ ਦੀ ਉਹ ਟੁੰਡ ਬਣਾਇਆ ਉਹਨੂੰ ਭੰਨ ਸੁੱਟ, ਔਰ ਉੱਥੇ ਕੱਗ ਵਿੱਚ ਬਣਾ ਕੇ ਤੇਰੇ ਪਿਤਾ ਦੇ ਦੋਨਾਂ ਬਲਦਾਂ ਨੂੰ ਲੈ ਕੇ ਉੱਥੇ ਤੂੰ ਬਲੀਦਾਨ ਕਰ। ਉਹਦੇ ਕੋਲ ਬਲ ਆ ਗਿਆ, ਕਿਉਂਕਿ ਸਾਰਾ ਮਿਦਿਆਨੀਆਂ ਦੇ ਕਾਰਨ ਸਾਰਾ ਇਸਰਾਇਲ ਬਹੁਤ ਹੀ ਭੈਭੀਤ ਸੀਗਾ, ਬਹੁਤ ਹੀ ਡਰਿਆ ਹੋਇਆ ਸੀਗਾ, ਇਸ ਕਰਕੇ ਗਿਦਿਓਨ ਨੇ ਇਹ ਕੰਮ ਦਿਨ ਨੂੰ ਨਹੀਂ ਕੀਤਾ। ਜੇ ਆਪਣੇ ਪਿਓ ਨੇ ਕਹਿੰਦਾ ਮੈਂ ਇੱਦਾਂ ਕਰਨਾ ਤਾਂ ਉਹਨੂੰ ਪਹਿਲੇ ਕੁੱਟ ਕੁੱਟ ਕੇ ਬਾਹਰ ਕੱਢ ਦੇਣਾ ਸੀਗਾ। ਉਹਨੇ ਆਪਣੇ ਨਾਲ ਕੁਛ ਨੌਜਵਾਨਾਂ ਨੂੰ ਲਿਆ ਔਰ ਰਾਤ ਨੂੰ
जा के अपने पिता के घर जी उन्हें बाल की जग बेदी बना के रखी हुई सी वह बाल का टुंड जरा भन सुटिया और उथे अपने पिता के बलदा लैके बलिदान चढ़ाया और सचमुच सामर्थी होके उन्हें इस काम अंजाम दिता। जो सवेरे सारा इसराइल कट्ठा होया भी आ की होया और सारे इसराइली सके ध्यान देना इतने मेरी गल बात जिहड़े परमेश्वर दे लोग सके जिन्होंने परमेश्वर ने चुनिया सगा वो कहन पता की लगे सारे इकट्ठे होके ओदे प्यो दे कोल आ गए कहिंदे कढ किथे आ तेरा पुत गिदियोन जिने बाल दे टुंड नूं भन सुट्टिया उहनूं मार देना सी। परमेश्वर दे लोग ध्यान किथे चला गया पर उस वेले परमेश्वर की कृपा ओदे पिता उत्ते भी हुई। उन्हें कहा क्यों असी बाल दे लई झगड़ा मुल लईए। उन्हूं चेता आ गया कि मेरे पुत ने जो कीता आ वो सही कीता आ। उन्हूं पता लग गया उन्हें बाकी सारियां नूं कहा कहिंदा मेरे ओ भरावो आपां बाल दे लई कहनू झगड़ा मुल लईए ते उन्हें अपने पुत दा नां गिदियोन छड के यरूबाल रख दित्ता। कहिंदा मतलब की आ कहिंदा क्यों ना अज असी बाल देवते नूं खुद लड़न दईए यरूबाल का मतलब है जिहड़ा बाल आ खुद लड़ाई करेगा ओदा टुंड भन्निया गया वह लड़ाई करे। कहिंदा असी हुण क्यों ओहदे नाल उहनूं इदां क्यों करिए बाल दे लई क्यों झगड़ा करिए हुण असी बाल नूं हुण गिदियोन नाल लड़न दईए। तो बहुत ही अजीब रीति दे नाल उन्हें भन के उत्थे बलिदान किया। और अजी जो मैं दसना की चाहना तुहानू जदों असी निराश हो जाने आ जदों असी हताश हो जाने आ और घट विश्वास चले जाने आ असी भटक जाने आ साडे लई बहुत जरूरी आ जल्दी मुड़िए पछताइए परमेश्वर च जड़ फड़िए कलसिया च जड़ फड़िए और सचमुच परमेश्वर कोलो सामर्थ गिदियोन दी नहीं असी सूरवीर योधे बनना है। अज परमेश्वर सानू आख रहा है जिहड़े गंभीरता नाल अते लगातार परमेश्वर ते भरोसा रखते आ वह परमेश्वर की हजूरी अते शांति नूं एक बार फिर मुड़ के अनुभव करने जो गिदियोन दे घराने ने कीता। जे थोड़ा जा अगे देखिए असी मत्ती दी अंजील च यीशु ने सानू कहा सी जदों असी अपने आप नूं परमेश्वर दे अगे लैके आउने आ पछताउंदे आ जड़ फड़दे आ परमेश्वर दे विच असीं जांच करके अपने आप नूं परमेश्वर दे हाथां च दिंदे आ तां परमेश्वर सचमुच सानूं इक अनुभव नाल भरदा आ इक सामर्थ नाल भरदा है। और यीशु ने की कहा सी मत्ती दी इंजील 28 दे उहदी 19-20 ऐत दे विच 18-19-20 ऐत दे विच कहिंदा वेखू मैं जुगां दे अंत तिकर तुहाडे जो सचमुच असीं परमेश्वर की हजूरी नूं महसूस कर सकते मुड़िए अपने पाप दे लई प्रभु दे अगे अपने आप नूं रखिए। मैं दसना चाहना किस रीति नाल परमेश्वर ने गिदियोन नूं सामर्थी बनाया। उन्हें घर दे विच तां अपने घर की सफाई तक कर दिती। सब तो पहला साडी लोड़ आ कि असीं अपने घर दे विचों सफाई करिए बाला जिहड़ा साडा ध्यान बार बार गिदियोन ते गिदियोन दे परिवार वांग गया ਸਾਡੇ ਧਿਆਨ ਦਾ ਕੇਂਦਰ ਸਿਰਫ ਸੰਸਾਰ ਦੇ ਸੁੱਖ ਸੌਖ ਬਰਕਤਾਂ ਪਾਉਣਾ ਔਰ ਇਸੇ ਤਰੀਕੇ ਨਾਲ ਸ਼ੈਤਾਨ ਸਾਡੇ ਵਿਸ਼ਵਾਸ ਨੂੰ ਚੁਰਾ ਕੇ ਲੈ ਜਾਂਦਾ ਹੈ। ਹੁਣ ਅਸੀਂ ਹਰ ਕੰਮ ਨੂੰ ਪਰਮੇਸ਼ਰ ਦੀ ਸਾਮਰਥ ਨਾਲ ਅੰਜਾਮ ਦੇਣਾ। ਪਹਿਲਾਂ ਆਪਣੇ ਘਰ ਚੋਂ ਅਸੀਂ ਬਾਲ ਮਤਲਬ ਜਿਹੜੀਆਂ ਚੀਜ਼ਾਂ ਸਰੀਰਕ ਹਨ ਸਾਨੂੰ ਬਾਰ ਬਾਰ ਨੁਕਸਾਨ ਪਹੁੰਚਾਉਣ ਲਈ ਸਾਡੇ ਵਿਸ਼ਵਾਸ ਨੂੰ ਚੋਰੀ ਕਰਨ ਲਈ ਖੋਹਦੀਆਂ ਆ ਉਹਨਾਂ ਦੇ ਅਸੀਂ ਜਿੱਤ ਪਾਉਣੀ ਹੈ। ਫਿਰ ਅੱਗੇ ਦੇਖਦੇ ਹਾਂ ਕਿ ਗਿਦਿਓਨ ਨੇ ਕੀ ਕੀਤਾ। ਇਹ ਸੱਤਵਾਂ ਦੇ ਅਸੀਂ ਦੇਖੀਏ ਪੜ੍ਹਦੇ ਨੇ ਸੱਤਵਾਂ ਦੇ ਉਹਦੀ 2 ਹੈ। ਗਿਦਿਓਨ ਆਪਣੇ ਘਰ ਦੀ ਸਫਾਈ ਕਰਨ ਤੋਂ ਬਾਅਦ ਪੂਰੇ ਇਸਰਾਇਲ ਦੀ ਸਫਾਈ ਵੱਲ ਨੂੰ ਤੁਰ ਪਿਆ ਜਿਸ ਨੇ ਪਰਮੇਸ਼ਰ ਨੇ ਉਹਨੂੰ ਸਾਮਰਥੀ ਬਣਾਇਆ। ਉਹ ਲੋਕ ਜਿਹੜੇ ਬਿਲਕੁਲ ਦੱਬੇ ਹੋਏ ਸੀ ਮਦਿਆਨੀਆਂ ਦੇ ਅੰਦਰ ਉਹ ਲੋਕ ਜਿਹੜੇ ਬਾਲ ਦੇ ਪੁਜਾਰੀ ਬਣ ਚੁੱਕੇ ਸੀਗੇ ਪੂਜਣ ਵਾਲੇ ਬਣ ਚੁੱਕੇ ਸੀਗੇ ਹੁਣ ਇੱਕਦਮ ਪੇ ਨਵੇਂ ਸਿਰਿਓਂ ਬਲ ਪਾ ਕੇ ਮਸੀਹ ਵਿੱਚ ਜੜ ਫੜ ਕੇ ਸਾਮਰਥੀ ਬਣ ਗਿਆ। ਨਿਆਂਇਆਂ ਦੀ ਕਿਤਾਬ 7 ਅਧਿਆਇ 2 ਆਇਤ
ਤਾਂ ਯਹੋਵਾ ਨੇ ਗਿਦਿਓਨ ਨੂੰ ਆਖਿਆ, ਮਿਦਿਆਨੀਆਂ ਨੂੰ ਤੇਰੇ ਵਸ ਵਿੱਚ ਕਰਨ ਲਈ ਲੋਕ ਤੇਰੇ ਨਾਲ ਬਹੁਤ ਵੱਧ ਹਨ। ਅਜਿਹਾ ਨਾ ਹੋਵੇ ਜੋ ਇਸਰਾਇਲ ਮੇਰੇ ਸਾਹਮਣੇ ਆਕੜ ਕੇ ਆਖੇ ਭਈ ਮੇਰੇ ਹੀ ਹੱਥ ਨੇ ਮੈਨੂੰ ਬਚਾਇਆ। ਸੋ ਤੂੰ ਹੁਣ ਲੋਕਾਂ ਨੂੰ ਸੁਣਾ ਕੇ ਢਿੰਡੋਰਾ ਫੇਰ ਅਤੇ ਆਖ ਭਈ ਜਿਹੜਾ ਘਾਬਰਦਾ ਹੈ ਅਤੇ ਡਰਦਾ ਹੈ ਸੋ ਮੁੜ ਜਾਏ, ਅਤੇ ਗਿਲਿਆਦ ਪਹਾੜ ਤੋਂ ਛੇਤੀ ਵਿਦਿਆ ਹੋਵੇ। ਸੋ ਲੋਕਾਂ ਵਿੱਚੋਂ 22,000 ਮਨੁੱਖ ਮੁੜ ਗਏ ਅਤੇ 10,000 ਪਿੱਛੇ ਰਹੇ। ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਹਾਂ। ਜਦੋਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਪਰਮੇਸ਼ੁਰ ਦੇ ਕੰਮ ਵਿੱਚ ਪਰਮੇਸ਼ੁਰ ਦੀ ਸਮਰੱਥ ਨਾਲ ਅੱਗੇ ਵਧਣਾ ਆ, ਸਾਰੇ ਕੁਛ ਪਰ ਲਈ ਧਿਆਨ ਦਿਓ। ਜਦੋਂ ਗਿਦਿਓਨ ਨੇ ਪਰਮੇਸ਼ੁਰ ਨੇ ਨਵਾਂ ਕਰ ਦਿੱਤਾ, ਤਾਜ਼ਾ ਕਰ ਦਿੱਤਾ, ਉਹਨੇ ਆਪਣੇ ਘਰ ਦੀ ਸਫਾਈ ਕਰ ਲਈ ਤੇ ਹੁਣ ਉਹਨੇ ਇੱਕ ਮੂਵਮੈਂਟ ਸ਼ੁਰੂ ਕੀਤੀ ਕਿ ਸਾਰਿਆਂ ਲੋਕਾਂ ਨੂੰ ਸੁਨੇਹਾ ਭੇਜ ਕੇ ਉਹਨੇ ਖੜੇ ਕਰ ਲਿਆ ਕਿ ਪਰਮੇਸ਼ੁਰ ਨੇ ਹੁਣ ਸਾਨੂੰ ਜਿੱਤ ਦੇਣੀ ਆ, ਪਰਮੇਸ਼ੁਰ ਹੁਣ ਸਾਡੇ ਨਾਲ ਹੋ ਗਿਆ ਆ, ਆਓ ਆਪਾਂ ਇਕੱਠੇ ਹੋ ਕੇ ਜਿੱਤਣ ਵਾਸਤੇ ਮਿਦਿਆਨੀਆਂ ਨੂੰ ਚੱਲੀ। 32,000 ਲੋਕਾਂ ਦੀ ਫੌਜ ਇਕੱਠੀ ਹੋ ਗਈ ਇਸਰਾਇਲੀਆਂ ਵਿੱਚੋਂ। ਇੱਥੇ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਸਾਂਝ ਕਰਨਾ ਚਾਹਾਂਗਾ। ਅਕਸਰ ਜਦੋਂ ਅਸੀਂ ਪਰਮੇਸ਼ੁਰ ਚ ਫਤਿਹ ਪਾਉਂਦੇ ਹਾਂ, ਪਰਮੇਸ਼ੁਰ ਚ ਸਾਮਰਥ ਪਾਉਂਦੇ ਹਾਂ, ਮੁੜ ਕੇ ਅਸੀਂ ਬਲ ਪਾਉਂਦੇ ਹਾਂ, ਜੋਸ਼ ਨਾਲ ਜਦੋਂ ਅੱਗੇ ਵਧਣ ਲੱਗਦੇ ਹਾਂ ਕੰਮ ਕਰਨ ਲਈ ਪਰਮੇਸ਼ੁਰ ਦੇ, ਤਾਂ ਉੱਥੇ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਅਸੀਂ ਪਰਮੇਸ਼ੁਰ ਦੀ ਸਾਮਰਥ ਨਾਲ ਅੱਗੇ ਵਧਣਾ ਹੈ। ਪਰਮੇਸ਼ੁਰ ਦੀ ਸਾਮਰਥ ਨਾਲ ਅਸੀਂ ਪਰਮੇਸ਼ੁਰ ਦੇ ਕੰਮਾਂ ਨੂੰ ਅੰਜਾਮ ਦੇਣਾ ਹੈ। ਪਰਮੇਸ਼ੁਰ ਦੀ ਸਾਮਰਥ ਨਾਲ ਹੀ ਅਸੀਂ ਆਪਣੀਆਂ ਮੁਸ਼ਕਲਾਂ ਉੱਤੇ ਜਿੱਤ ਪਾਉਣੀ ਹੈ। ਪਰਮੇਸ਼ੁਰ ਦੀ ਸਾਮਰਥ ਨਾਲ ਹੀ ਅਸੀਂ ਲੋਕਾਂ ਦੇ ਵਿੱਚ ਪਰਮੇਸ਼ੁਰ ਦੇ ਕੰਮਾਂ ਨੂੰ ਅੰਜਾਮ ਦੇਣਾ ਅਸੀਂ ਭੁੱਲ ਜਾਂਦੇ। ਇਸ ਕਰਕੇ ਇੱਥੇ 32,000 ਲੋਕ ਇਕੱਠੇ ਹੋ ਗਏ। ਇੱਥੇ ਪਰਮੇਸ਼ੁਰ ਨੂੰ ਚੇਤਾ ਕਰਨਾ ਚਾਹੁੰਦਾ ਸੀਗਾ ਕਿ ਤੁਸੀਂ ਆਪਣੀ ਸਾਮਰਥ ਨਾਲ ਡੌਲਿਆਂ ਨਾਲ ਜਿੱਤਣ ਵਾਲੇ ਨਹੀਂ ਹੈ। ਅਸੀਂ ਬਾਈਬਲ ਧਿਆਨ ਦੇਈਏ, ਜਿਹੜੀ ਪਰਮੇਸ਼ੁਰ ਨੇ ਜਿੱਤਾਂ ਬਖਸ਼ੀਆਂ ਆ ਉਹ ਮਨੁੱਖਾਂ ਦੀ ਸਾਮਰਥ ਨਾਲ ਨਹੀਂ ਬਖਸ਼ੀਆਂ। ਚਾਹੇ ਜਰੀਹੋ ਦੀ ਜਿੱਤ ਹੋਵੇ, ਚਾਹੇ ਹੋਰ ਬਹੁਤ ਸਾਰੀਆਂ ਜਿੱਤਾਂ ਹੋਣ, ਉੱਥੇ ਹਮੇਸ਼ਾ ਪਰਮੇਸ਼ੁਰ ਦੀ ਹਜ਼ੂਰੀ ਤੇ ਪਰਮੇਸ਼ੁਰ ਦੀ ਸਾਮਰਥ ਨਾਲ ਲੋਕਾਂ ਨੇ ਜਿੱਤਾਂ ਹਾਸਲ ਕੀਤੀਆਂ। ਹੁਣ 22,000 ਇੱਥੇ ਮੁੜ ਜਾਣ ਡਿਆ ਆ, 10,000 ਬਚ ਗਿਆ। 32,000 ਇਸਰਾਇਲੀ ਫੌਜੀਆਂ ਦੇ ਰੂਪ ਮਿਦਿਆਨੀਆਂ ਲੜਨ ਨਿਕਲੇ ਸੀਗੇ। ਪਰਮੇਸ਼ੁਰ ਨੂੰ ਕਿਹਾ ਕਿ ਤੁਹਾਡੇ ਨਾਲ ਬੰਦੇ ਜ਼ਿਆਦਾ ਆ, ਇਹਨਾਂ ਨੂੰ ਇਕੱਠੇ ਕਰ, ਜਿਹੜੇ ਡਰਦੇ ਆ ਮੁੜ ਜਾਓ। ਅੱਜ ਵੀ ਇਕੱਠੇ ਹੋਣ ਵਾਲੇ ਤਾਂ ਬਹੁਤ ਆ, ਮਸੀਹ ਦੇ ਕੰਮ ਲਈ, ਮਸੀਹ ਦੇ ਕੁਛ ਕਰਨ ਲਈ ਗੱਲ ਕਰਾਂਗੇ ਤੇ ਜੋਸ਼ ਨਾਲ ਥੋੜਾ ਜੋਸ਼ ਭਰੋ। ਜਿੱਦਾਂ ਗਿਦਿਓਨ ਚ ਜੋਸ਼ ਆਇਆ, ਉਹਨੇ ਲੋਕਾਂ ਨੂੰ ਜੋਸ਼ ਦਿੱਤਾ ਤਾਂ 32,000 ਇਕੱਠਾ ਹੋ ਗਿਆ। ਪਰ ਜੋ ਮੈਦਾਨ ਚ ਉਹਨੇ ਕਿਹਾ ਵੀ ਜਿਹੜਾ ਡਰ ਲੱਗਦਾ ਪਿੱਛੇ ਮੁੜ ਜਾ, ਤਾਂ 22,000। ਅੱਜ ਵੀ ਅਜੀ ਚ ਬਹੁਤ ਸਾਰੇ ਲੋਕ ਆ ਜਿਹੜੇ ਕਹਿੰਦੇ ਆ ਬਹੁਤ ਵਧੀਆ ਬਹੁਤ ਵਧੀਆ, ਪਰ ਜਦੋਂ ਮੈਦਾਨ ਚ ਉਤਰਨਾ ਪੈਂਦਾ ਆ ਤਾਂ ਉਹਨਾਂ ਦਾ ਦਿਲ ਕੰਬਣ ਲੱਗ ਪੈਂਦੇ ਆ। ਔਰ 22,000 ਪਿੱਛੇ ਮੁੜ ਗਏ। ਫਿਰ ਜਿਸੇ ਅਗਲੀ ਆਤ ਨੂੰ ਦੇਖੀਏ, ਫਿਰ ਪਰਮੇਸ਼ੁਰ ਨੇ ਕਿਹਾ ਹਜੇ ਵੀ ਬੰਦੇ ਤੇਰੇ ਨਾਲ ਜ਼ਿਆਦਾ ਆ, ਇਹਦਾ ਅੱਗੇ ਜਾ ਕੇ ਕੰਮ ਕਰ ਕਿ ਮੋਹਰੇ ਦਰਿਆ ਦੇ ਵਿੱਚ ਪਾਣੀ ਪੀਣ ਲਈ ਜਦੋਂ ਜਾਣਗੇ, ਜਿਹੜੇ ਬੁੱਕਣਾ ਪਾਣੀ ਪੀਣਗੇ ਉਹਨਾਂ ਨੂੰ ਤੂੰ ਅੱਡ ਕਰ ਲਈ, ਜਿਹੜੇ ਗੋਡੇ ਦੇਖ ਕੇ ਪਾਣੀ ਪੀਣਗੇ ਉਹ ਵੱਖਰੇ ਕਰ ਲਈ। 300 ਬੰਦਿਆਂ ਨੇ ਬੁੱਕਣਾ ਪਾਣੀ ਪੀਤਾ ਔਰ ਬਾਕੀਆਂ ਨੇ ਗੋਡੇ ਟੇਕ ਕੇ ਪਾਣੀ ਪੀਤਾ। ਪਰਮੇਸ਼ੁਰ ਕਹਿੰਦਾ ਅੱਜ ਇਹਨਾਂ ਨੇ ਗੋਡੇ ਇੱਥੇ ਟੇਕ ਦਿੱਤੇ, ਅੱਗੇ ਨਹੀਂ ਚਾਹੀਦੇ, ਇਹਨਾਂ ਨੂੰ ਇੱਥੇ ਹੀ ਮੋੜ ਦੇ। ਸੱਚਮੁੱਚ ਜਦੋਂ ਅਸੀਂ ਪ੍ਰਭੂ ਚ ਸਾਮਰਥ ਪਾਉਂਦੇ ਹਾਂ, ਇਹ ਗੱਲ ਹਮੇਸ਼ਾ ਚੇਤੇ ਰੱਖਣੀ ਆ ਕਿ ਹੁਣ ਅਸੀਂ ਸਾਮਰਥੀ ਹਾਂ ਪਰਮੇਸ਼ੁਰ ਦੇ ਵਚਨ ਨਾਲ, ਪਰਮੇਸ਼ੁਰ ਦੀ ਸਾਮਰਥ ਨਾਲ। ਉਦੋਂ ਅਸੀਂ ਝੁਕਣਾ ਨਹੀਂ ਹੈ ਕਿਸੇ ਅੱਗੇ, ਗੋਡੇ ਨਹੀਂ ਟੇਕਣੇ ਹੈ, ਉਦੋਂ ਅਸੀਂ ਸਾਹਮਣਾ ਕਰਨਾ ਹੈ। ਅੱਜ ਅਜੀ ਜੋ ਬਹੁਤ ਵਾਰ ਅਸੀਂ ਆਪਣੀਆਂ ਮੁਸ਼ਕਲਾਂ ਨਾਲ ਸਾਹਮਣਾ ਨਹੀਂ ਕਰਦੇ, ਅਸੀਂ ਗੋਡੇ ਟੇਕ ਜਾਂਦੇ ਹਾਂ। ਕਿਉਂ? ਕਿਉਂਕਿ ਅਸੀਂ ਤਾਕਤ ਤਾਂ ਪਰਮੇਸ਼ੁਰ ਕੋਲੋਂ ਪਾਉਂਦੇ ਹਾਂ, ਪਰ ਲੜਨ ਲੱਗ ਪਏ ਨੇ ਆਪਣੀ ਤਾਕਤ ਨਾਲ, ਲੜਨ ਲੱਗ ਪਏ ਨੇ ਆਪਣੀ ਸਾਮਰਥ ਨਾਲ। ਅਸੀਂ ਪਰਮੇਸ਼ੁਰ ਵਿੱਚ ਜੜ ਨਹੀਂ ਫੜਦੇ, ਅਸੀਂ ਯੇਸ਼ੂ ਵਿੱਚ ਜੜ ਨਹੀਂ ਫੜਦੇ।
ਤੁਹਾਡਾ ਕੰਮ ਆ ਯਿਸੂ ਦੀ ਜੜ ਫੜੀਏ ਗਿਦਿਓਨ ਨੂੰ ਪਰਮੇਸ਼ਰ ਨੇ ਕਿਹਾ ਇਹਨੂੰ ਮੋੜ ਦੇ ਫਿਰ 300 ਮਨੁੱਖਾਂ ਨੂੰ ਵੀ ਜਿਹੜਾ ਲੈ ਕੇ ਗਿਆ 300 ਮਨੁੱਖਾਂ ਨੇ ਤਲਵਾਰ ਨਾਲ ਲੜਿਆ ਘਰ ਜਾ ਕੇ ਪੜਿਓ ਜਰਾ ਨਹੀਂ ਫਿਰ ਅਜੀਬ ਰੀਤੀ ਨਾਲ ਪਰਮੇਸ਼ਰ ਨੇ ਗਿਦਿਓਨ ਦੇ ਨਾਲ ਗੱਲ ਕੀਤੀ ਕਹਿੰਦਾ ਉੱਠ ਤੂੰ ਜਾ ਜਾ ਕੇ ਉੱਥੇ ਸੁਣਾਉਣਾ ਚਾਹੁੰਦਾ ਸੀਗਾ ਜਿਹੜੇ ਮਿਦਿਆਨੀ ਸੀਗੇ ਆਪੋ ਵਿੱਚ ਹੀ ਗੱਲਾਂ ਕਰ ਰਹੇ ਸੀ ਇੱਕ ਜਣਾ ਦੂਜੇ ਨੂੰ ਸੁਪਨਾ ਦਿਖਾ ਰਿਹਾ ਸੀਗਾ ਸੁਣਾ ਰਿਹਾ ਸੀਗਾ ਕਹਿੰਦਾ ਮੇਰੇ ਨਾਲ ਇੱਦਾਂ ਹੋਈ ਉਹ ਕਹਿੰਦਾ ਇਹਦਾ ਮਤਲਬ ਆ ਕਿ ਗਿਦਿਓਨ ਤੋਂ ਸਵਾ ਹੋਰ ਕਿਹੜਾ ਹੋ ਸਕਦਾ ਕਿਉਂਕਿ ਉਹਨਾਂ ਨੂੰ ਖਬਰ ਹੋ ਗਈ ਸੀ ਉਹਨੇ ਆਪਣੇ ਘਰ ਦੀ ਸਫਾਈ ਕੀਤੀ ਆ ਹੁਣ ਦੇਸ਼ ਦੀ ਸਫਾਈ ਕਰਨ ਵੱਲ ਤੁਰ ਪਿਆ ਆ ਹੁਣ ਯਹੋਵਾ ਪਰਮੇਸ਼ਰ ਇਸਰਾਇਲੀਆਂ ਦੇ ਨਾਲ ਹੋ ਗਿਆ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਮਿਦਿਆਨੀਆਂ ਨੂੰ ਚੰਗੀ ਤਰ੍ਹਾਂ ਪਤਾ ਸੀਗਾ ਕਿ ਪਰਮੇਸ਼ਰ ਦੇ ਲੋਕ ਆ ਪਰ ਉਹਨਾਂ ਨੇ ਵਿਸ਼ਵਾਸ 'ਚ ਡਿੱਗ ਕੇ ਆਪਣੇ ਆਪ ਨੂੰ ਗੁਲਾਮੀ 'ਚ ਸੌਂਪ ਦਿੱਤਾ ਸੀਗਾ ਉਹਨਾਂ ਦੋ ਜਣੇ ਗੱਲਾਂ ਕਰ ਰਹੇ ਆ ਫਿਰ ਉਹਨੂੰ ਹੌਸਲਾ ਮਿਲਿਆ ਫਿਰ ਪਰਮੇਸ਼ਰ ਨੂੰ ਕਿਸ ਤਰ੍ਹਾਂ ਕਿਹਾ ਉਹਨਾਂ ਨੂੰ ਘੜੇ ਤੇ ਮਿਸਾਲਾਂ ਦਿੱਤੀਆਂ ਤਲਵਾਰ ਨਾਲ ਨਹੀਂ ਲੜੇ ਉਹ ਇੱਥੇ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਜੀਓ ਯਾਦ ਰੱਖੋ ਕੇਵਲ ਪਰਮੇਸ਼ਰ ਦੀ ਹਜ਼ੂਰੀ ਤੇ ਉਹਦੀ ਸਾਮਰਥ ਤੇ ਉਹਦੇ ਵੱਡੇ ਕੰਮ ਲੋਕਾਂ ਲਈ ਜਿੱਤ ਦਾ ਕਾਰਨ ਬਣ ਸਕਦੇ ਆ ਯਕੀਨੀ ਬਣਾ ਸਕਦੇ ਜਿੱਤ ਨੂੰ ਜੇ ਮੈਂ ਕਹਾਂ ਮੈਂ ਆਪਣੀ ਸਾਮਰਥ ਨਾਲ ਮੈਂ ਆਹ ਕਰਦਾ ਮੈਂ ਜਿੱਤ ਜਾਵਾਂਗਾ ਨਹੀਂ ਯਾਦ ਰੱਖੋ ਹਮੇਸ਼ਾ ਮੇਰੀ ਬਿਮਾਰੀ ਤੇ ਜਿੱਤ ਦਾ ਵਸੀਲਾ ਤੇ ਕਾਰਨ ਕੌਣ ਆ ਪਰਮੇਸ਼ਰ ਦੀ ਸਾਮਰਥ ਤੇ ਪਰਮੇਸ਼ਰ ਦੀ ਹਜ਼ੂਰੀ ਉਹ ਤਦੇ ਆਉਣੀ ਆ ਜੇ ਸਾਡੀ ਜੜ ਯਿਸੂ ਵਿੱਚ ਬਣੀ ਹੋਈ ਹੈ ਸਾਡੇ ਧਿਆਨ ਦਾ ਕੇਂਦਰ ਯਿਸੂ ਮਸੀਹ ਹੈ ਤਦ ਅਸੀਂ ਆਪਣੇ ਘਰਾਂ ਦੀ ਵੀ ਸਫਾਈ ਕਰ ਸਕਦੇ ਹਾਂ ਆਪਣੇ ਆਂਢ ਗੁਆਂਢ ਰਿਸ਼ਤੇਦਾਰਾਂ ਨੂੰ ਵੀ ਉਹ ਜੀਵਨ 'ਚ ਖਿੱਚ ਕੇ ਲਿਆ ਸਕਦੇ ਹਾਂ ਉਹਨਾਂ ਦੇ ਟੁੱਟਦੇ ਵਿਸ਼ਵਾਸ ਨੂੰ ਖੜਾ ਕਰ ਸਕਦੇ ਹਾਂ ਜੋ ਗਿਦਿਓਨ ਦੇ ਦੁਆਰਾ ਪਰਮੇਸ਼ਰ ਨੇ ਕੀਤਾ ਪਰਮੇਸ਼ਰ ਥੋੜੇ ਜਿਹੇ ਧਿਆਨ ਦੇਣਾ ਮੇਰੀ ਗੱਲ ਵੱਲ ਪਰਮੇਸ਼ਰ ਥੋੜੇ ਜਿਹੇ ਸਮਰਪਿਤ ਲੋਕਾਂ ਦੇ ਦੁਆਰਾ ਸਾਮਰਥੀ ਢੰਗ ਦੇ ਨਾਲ ਕੰਮ ਕਰ ਸਕਦਾ ਆ ਉਹਨੂੰ ਫੌਜਾਂ ਦੀ ਭੀੜਾਂ ਦੀ ਲੋੜ ਨਹੀਂ ਹੈ ਉਹਨਾਂ ਲੋਕਾਂ ਨੂੰ ਚਾਹੁੰਦਾ ਆ ਜਿਨ੍ਹਾਂ ਨੇ ਆਪਣਾ ਦਿਲ ਪ੍ਰਭੂ ਨੂੰ ਦਿੱਤਾ ਆ ਔਰ ਸਮਰਪਿਤ ਕੀਤਾ ਆ ਔਰ ਆਪਣੇ ਪਾਪ ਲਈ ਪਛਤਾਏ ਆ ਉਹ ਆਪਣੀ ਜੜ ਨੂੰ ਮੁੜ ਕੇ ਪਰਮੇਸ਼ਰ ਵਿੱਚ ਬਣਾਇਆ ਜੋੜਿਆ ਹੈ ਜਿਹੜੀ ਮਸੀਹੀ ਦੇ ਵਿੱਚ ਆਪਣੀ ਜੜ ਫੜ ਚੁੱਕੇ ਆ ਉਹਨਾਂ ਨੂੰ ਇਸਤੇਮਾਲ ਕਰਦਾ ਆ ਉੱਥੇ ਉਹਨੂੰ 32,000 ਨਹੀਂ ਚਾਹੀਦਾ ਉਹਨੂੰ 10,000 ਨਹੀਂ ਚਾਹੀਦਾ ਉਹਨੂੰ 300 ਹੀ ਕਾਫੀ ਹੈ ਕੁਛ ਲੋਕਾਂ ਨੂੰ ਉਹ ਕਹਿੰਦਾ 2 ਜਨ ਵੀ ਜੇ ਹੋਣ ਉਹਨਾਂ ਨੂੰ ਵੀ ਮੈਂ ਜਿੱਤ ਬਖਸ਼ਾਂਗਾ ਜੇ ਜਕਰਿਆ ਦੀ ਕਿਤਾਬ ਉਹਦਾ 4th ਦੇ 6th ਆਇਤ ਨੂੰ ਅਸੀਂ ਪੜ੍ਹੀਏ ਪੜ੍ਹ ਲੈਂਦੇ ਹਾਂ ਬਹੁਤ ਸੋਹਣੀ ਆਇਤ ਆ ਹਮੇਸ਼ਾ ਯਾਦ ਰੱਖੋ ਜਦੋਂ ਅਸੀਂ ਜਿੱਤ ਪਾਉਣੀ ਹੈ ਜਦੋਂ ਆਪਣੀਆਂ ਕਸ਼ਟਾਂ ਤੇ ਮੁਸ਼ਕਲਾਂ ਤੇ ਜਕਰਾਇਆ ਮਲਾਕੀ ਤੋਂ ਪਿੱਛੇ ਹੈ ਉਹਦਾ 4th ਦੇ 6th ਹੈ ਇਸੇ ਜਰੂਬਲ ਨੂੰ ਆਖਿਆ ਆ ਯਹੋਵਾ ਦਾ ਵਚਨ ਹੈ ਨਾ ਸ਼ਕਤੀ ਨਾਲ ਨਾ ਬਲ ਨਾਲ ਪਰ ਮੇਰੇ ਆਤਮਾ ਦੇ ਦੁਆਰਾ ਸੈਨਾ ਦਾ ਯਹੋਵਾ ਦਾ ਪ੍ਰਮਾਣਿਆ ਤੁਸੀਂ ਹਰ ਮੁਸ਼ਕਲ ਤੇ ਫਤਿਹ ਪਾਓਗੇ ਹਰ ਮੁਸ਼ਕਲ ਪਾਓਗੇ ਜੀਜੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਡਾ ਜੀਵਨ ਕਸ਼ਟਾਂ ਵਾਲਾ ਹੋ ਸਕਦਾ ਆ ਮੁਸ਼ਕਲਾਂ ਵਾਲਾ ਹੋ ਸਕਦਾ ਆ ਪਰ ਹੌਸਲਾ ਨਾ ਹਾਰੋ ਇਹ ਤਕੜੇ ਸੂਰਬੀਰ ਪਰਮੇਸ਼ਰ ਤੇਰੇ ਨਾਲ ਆ 4:6 ਹੈ ਹੇ ਤਕੜੇ ਸੂਰਬੀਰ ਪਰਮੇਸ਼ਰ ਤੇਰੇ ਨਾਲ ਆ ਜਾਂ ਪਰਮੇਸ਼ਰ ਨਾਲ ਆ ਉਹ ਸਭ ਕੁਛ ਕਰ ਸਕਦਾ ਆ ਅਕਸਰ ਅਸੀਂ ਗੀਤ ਵੀ ਗਾਉਂਦੇ ਹਾਂ ਇਸ ਆਇਤ ਬਾਰੇ ਜ਼ਕਰੀਆ 4th ਅਧਿਆਇ ਉਹਦੀ 6 ਆਏ ਉਸ ਫੇਰ ਮੈਨੂੰ ਆਖਿਆ ਕਿ ਇਹ ਜ਼ਰੂਬਾਬਲ ਲਈ ਯਹੋਵਾ ਦਾ ਵਚਨ ਹੈ ਕਿ ਨਾ ਸ਼ਕਤੀ ਨਾਲ ਨਾ ਬਲ ਨਾਲ ਨਾ ਬਲ ਨਾਲ ਸਗੋਂ ਮੇਰੇ ਆਤਮਾ ਨਾਲ ਮੇਰੇ ਆਤਮਾ ਦੇ ਦੁਆਰਾ ਸੈਨਾ ਦੇ ਯਹੋਵਾ ਦਾ ਫਰਮਾਨ ਹੈ ਸੈਨਾ ਦੇ ਯਹੋਵਾ ਦਾ ਫਰਮਾਨ ਹੈ ਤੇਰੀ ਜਿੱਤ ਹੋਵੇਗੀ ਔਰ ਤੂੰ ਜਿੱਤੇਗਾ ਤੂੰ ਫਤਿਹ ਪਾਵੇਂਗਾ ਘਰ ਦੇ ਵਿੱਚ ਵੀ ਮੁਸ਼ਕਲ ਦੇ ਉੱਤੇ ਵੀ ਹਰ ਜਗ੍ਹਾ ਤੂੰ ਜਿੱਤ ਪਾਵੇਂਗਾ ਸੱਚਮੁੱਚ ਇਹ ਗੱਲ ਹਮੇਸ਼ਾ ਸਾਨੂੰ ਯਾਦ ਰੱਖਣੀ ਚਾਹੀਦੀ ਹੈ ਅਸੀਂ ਪਰਮੇਸ਼ਰ ਦੇ ਆਤਮਾ ਦੁਆਰਾ ਜਿੱਤ ਪਾ ਸਕਦੇ ਹਾਂ ਜਦੋਂ ਥੱਕ ਜਾਓ ਹਾਰ ਜਾਓ ਤਾਂ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ 'ਚ ਸੌਂਪ ਦਿਓ
पहली गल है। दूजी गल, ज्यादा गिनती नालों आत्मिक चौकसी ते समर्पण दे लई ज्यादा महत्वपूर्ण परमेश्वर दे लई। किन्ने लोग आ जिहड़े परमेश्वर लई कुछ करना चाहुंदे, इह महत्व नहीं रखदा, पर आत्मिक चौकसी अते समर्पण परमेश्वर दे लई किन्ना क ज्यादा आ, इह महत्वपूर्ण है। पढ़ते हैं असीं प्रकाश की पोथी तीजा अध्याय चार पांच है। फिर मैं दसाना ज्यादा गिनती नालों कहिंदा आत्मक चौकसी ते समर्पण परमेश्वर लई ज्यादा महत्वपूर्ण आ। परमेश्वर नहीं देखदा कि किन्ने क लोगों की भीड़ है, परमेश्वर देखदा कि किन्ने क समर्पण आ, किन्ना क चौकसी नाल आत्मिक तौर ते काम करन लई तैयार आ। हां जी, प्रकाश की पोथी तीसरा अध्याय सात कलीसियां दी लई पत्रियां। पर तेरे कोल सादिस विच थोड़े जने हन जिन्हां अपने वस्त्र नूं दाग नहीं लगण दित्ता। तेरे कोल थोड़े जने हन जिन्हां ने अपने दाग नूं वस्त्र नूं दाग नहीं लगण दित्ता। अते ओह उजले वस्त्र पहने मेरे नाल फिरनगे, इस लई जो ओह सुयोग हन। जिहड़ा जित्तण वाला है ਉਹਨੂੰ ਇਸੇ ਪ੍ਰਕਾਰ ਚਿੱਟੇ ਵਸਤਰ ਪਹਿਨਾਏ ਜਾਣਗੇ। ਬਿਲਕੁਲ, ਜਿਹੜੇ ਜਿੱਤਣ ਵਾਲੇ ਆ ਉਹਨਾਂ ਨੂੰ ਚਿੱਟੇ ਵਸਤਰ ਪਹਿਨਾਏ ਜਾਣਗੇ। ਯਿਸੂ ਦਾ ਤੋੜੀ ਸਹੇਗਾ ਸੋਈ ਬਚਾਇਆ ਜਾਏਗਾ। ਜਿਹੜਾ ਆਖਰ ਸਮੇਂ ਨਿਕਲੰਕ ਤੇ ਨਿਰਦੋਸ਼ ਠਹਿਰੇਗਾ ਉਹੀ ਬਚਾਇਆ ਜਾਏਗਾ। ਚਿੱਟੇ ਵਸਤਰ ਪਰਮੇਸ਼ਰ ਸਾਨੂੰ ਪਹਿਨਾਉਂਦਾ ਆ। ਅਸੀਂ ਸਾਮਰਥ ਨਾਲ ਜਿੱਤ ਵੱਲ ਅੱਗੇ ਵੱਧਦੇ ਹਾਂ। ਜ਼ਿਆਦਾ ਗਿਣਤੀ ਇਹ ਨਹੀਂ ਰੱਖਦੇ ਕਿ ਕਿੰਨੇ ਕੁ ਲੋਕ ਆ, ਪਰ ਉਹ ਲੋਕ ਜਿਹੜੇ ਜਿਨ੍ਹਾਂ ਨੇ ਆਪਣੇ ਤੇ ਦਾਗ ਨਹੀਂ ਲੱਗਣ ਦਿੱਤਾ, ਜਿਨ੍ਹਾਂ ਨੇ ਸੰਪੂਰਨ ਪਰਮੇਸ਼ਰ ਲਈ ਆਪਣੇ ਆਪ ਨੂੰ ਸੌਂਪਿਆ, ਉਹਨਾਂ ਨੂੰ ਪਰਮੇਸ਼ਰ ਚਾਹੁੰਦਾ ਹੈ। ਤੀਜੀ ਗੱਲ, ਜੀਵਨ ਦੀਆਂ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਸਭ ਤੋਂ ਵੱਡਾ ਸਾਧਨ ਹੈ ਪਰਮੇਸ਼ਰ ਦੀ ਸਾਮਰਥ। ਇਫਸੀਆਂ 4 ਦੀ 17 ਬਹੁਤ ਫੇਮਸ ਹੈ ਤੇ ਪੌਲਸ ਕਹਿੰਦਾ ਉਹਦੇ ਵਿੱਚ ਜੋ ਮੈਨੂੰ ਬਲ ਦਿੰਦਾ ਆ ਮੈਂ ਸਭ ਕੁਛ ਕਰ ਸਕਦਾ। ਸਾਡੇ ਜੀਵਨ ਚ ਬੜੇ ਕਸ਼ਟ ਆਉਂਦੇ ਆ, ਬੜੀਆਂ ਚੁਣੌਤੀਆਂ, ਬੜਾ ਕੁਛ ਆਉਂਦਾ ਆ, ਉਹਦਾ ਸਾਹਮਣਾ ਕਰਨ ਦੇ ਲਈ ਸਭ ਤੋਂ ਵੱਡਾ ਸਾਧਨ ਹੈ ਉਹ ਪਰਮੇਸ਼ਰ ਦੀ ਸਾਮਰਥ ਹੈ। ਚੌਥੀ ਆਖਰੀ ਗੱਲ, ਸਾਡੀ ਆਪਣੀ ਤਾਕਤ ਬੁੱਢ ਤੇ ਘਮੰਡ ਸਾਨੂੰ ਅੰਤ ਚ ਹਰਾ ਦੇਵੇਗਾ, ਕਿਉਂਕਿ ਉਹ ਸਾਨੂੰ ਪਰਮੇਸ਼ਰ ਦੀ ਸਾਮਰਥ ਅਤੇ ਸਹਾਇਤਾ ਨੂੰ ਪ੍ਰਾਪਤ ਕਰਨ ਤੋਂ ਰੋਕਦਾ ਆ। ਸਾਡਾ ਆਪਣਾ ਘਮੰਡ, ਤਾਕਤ, ਬੁੱਧ ਸਾਨੂੰ ਹਰਾ ਦੇਵੇਗਾ। ਕਹੋ ਤਾਂ 8:13 ਸਾਨੂੰ ਆਪਣੀ ਤਾਕਤ ਤੇ ਆਪਣੀ ਬੁੱਧ ਤੇ ਆਪਣੇ ਘਮੰਡ ਤੇ ਗੁਮਾਨ ਨਹੀਂ ਕਰਨਾ ਚਾਹੀਦਾ। ਸਾਨੂੰ ਉਹਨੂੰ ਲੈ ਕੇ ਜਿੱਤਾਂ ਪ੍ਰਾਪਤ ਕਰਨ ਦੇ ਯਤਨ ਨਹੀਂ ਕਰਨੇ ਚਾਹੀਦੇ। ਹਮੇਸ਼ਾ ਪਰਮੇਸ਼ਰ ਦੇ ਵਿੱਚ ਜੜ ਫੜ ਕੇ ਔਰ ਸੱਚਮੁੱਚ ਯੇਸ਼ੂ ਦੇ ਅੱਗੇ ਸਮਰਪਣ ਆਪਣੇ ਆਪ ਨੂੰ ਸੌਂਪ ਕੇ ਉਹਦੇ ਸਾਮਰਥ ਨੂੰ ਆਪਣੇ 'ਚ ਕੰਮ ਕਰਨ ਦੇਣਾ ਚਾਹੀਦਾ ਹੈ। ਕਹਾਤਾਂ 8:13 ਬੁੱਧ ਦਾ ਦਾਉ ਯਹੋਵਾ ਦਾ ਭੈ ਬੁਰਿਆਈ ਤੋਂ ਸੂ ਕਰਨਾ ਹੈ, ਘੁਮੰਡ, ਹੰਕਾਰ ਅਤੇ ਬੁਰੀ ਚਾਲ ਨਾਲ ਪੁੱਠੇ ਮੂੰਹ ਨਾਲ ਵੀ ਮੈਂ ਵੈਰ ਰੱਖਦੀ ਹਾਂ। ਬੁੱਧ ਕਹਿੰਦਾ ਬੁੱਧ ਤੇ ਘੁਮੰਡ, ਤਾਕਤ ਜਿਹੜੀ ਅਸੀਂ ਆਪਣੀ ਨਾਲ ਚੱਲਦੇ ਹਾਂ ਉਹ ਨਾ ਕਦੀ ਵੀ ਅਸੀਂ ਸਮਰਥੀ ਨਹੀਂ ਹੋ ਸਕਦੇ। ਸੱਚਮੁੱਚ ਉਹ ਸਾਡੇ ਕੋਲ ਪਰਮੇਸ਼ਰ ਦੀ ਸਮਰੱਥਾ ਨੂੰ ਆਉਣ ਤੋਂ ਰੋਕਦੇ ਆ। ਹਮੇਸ਼ਾ ਆਪਣੇ ਆਪ ਨੂੰ ਅਸੀਂ ਸਾਂਭ ਕੇ ਰੱਖਣਾ ਆ। ਅਸੀਂ ਦੇਖਦੇ ਹਾਂ ਕਿਸ ਰੀਤੀ ਨਾਲ ਪਰਮੇਸ਼ਰ ਨੇ ਗਿਦਿਓਨ ਨੂੰ ਕਿਹਾ ਕਿ ਮੈਂ ਤੈਨੂੰ ਬਲ ਬਖਸ਼ਾਂਗਾ। 7:11 ਵਿੱਚ ਅਸੀਂ ਦੇਖਦੇ ਹਾਂ ਇਹਦੇ ਪਿੱਛੋਂ ਕਹਿੰਦਾ ਤੇਰੇ ਹੱਥਾਂ ਵਿੱਚ ਜ਼ੋਰ ਆਵੇਗਾ ਔਰ ਮੈਂ ਤੈਨੂੰ ਬਲ ਬਖਸ਼ਾਂਗਾ। ਪਹਿਲਾਂ ਉਹਨੇ ਉਹਦੇ ਘਰ ਦੀ ਸਫਾਈ ਕੀਤੀ ਹੈ, ਉਸ ਤੋਂ ਬਾਅਦ ਹੁਣ ਇਸਰਾਇਲ ਦੀ ਸਫਾਈ ਕਰਨ ਜਾ ਰਿਹਾ। ਔਰ ਕਿਸ ਰੀਤੀ ਦੇ ਨਾਲ ਉਹਨੇ ਮਿਦਿਆਨੀਆਂ ਦਾ ਸਾਹਮਣਾ ਕੀਤਾ ਔਰ 300 ਬੰਦਿਆਂ ਦੇ ਨਾਲ ਅਸੀਂ ਬਹੁਤ ਚੰਗੀ ਤਰ੍ਹਾਂ ਦੇਖ ਸਕਦੇ ਹਾਂ। ਅਸੀਂ ਦੇਖਦੇ ਹਾਂ ਕਿ ਇੱਥੇ ਪਰਮੇਸ਼ਰ ਗਿਦਿਓਨ ਦੇ ਨਾਲ ਫਿਰ ਗੱਲ ਕਰਦਾ ਆ ਕਿਸ ਰੀਤੀ ਨਾਲ ਤੂੰ ਉਹਨਾਂ ਤੇ ਜਿੱਤ ਹਾਸਲ ਕਰਨੀ ਹੈ। 7:11 ਆਇਆ ਤੂੰ ਨਿਆਂਇਆਂ ਦੀ ਕਿਤਾਬ 7:11 ਆਏ ਤੂੰ ਸੁਣ ਲਵੇਗਾ ਜੋ ਉਹ ਕੀ ਆਖਦੇ ਹਨ, ਇਹਦੇ ਪਿੱਛੋਂ ਤੇਰੇ ਹੱਥਾਂ ਵਿੱਚ ਜ਼ੋਰ ਆਵੇਗਾ ਅਤੇ ਤੂੰ ਉਸ ਪੜਾਓ ਦੇ ਕੋਲ ਲੈ ਸਕੇਗਾ।
ਸੋ ਉਹ ਆਪਣੇ ਟਹਿਲੂਏ ਫਰਾ ਨੂੰ ਨਾਲ ਲੈ ਕੇ ਉਹਨਾਂ ਸਿਪਾਹੀਆਂ ਤੀਕਰ ਗਿਆ ਜਿਹੜੇ ਕਹਿੰਦਾ ਇਹਦੇ ਪਿੱਛੋਂ ਤੇਰੇ ਹੱਥਾਂ ਵਿੱਚ ਜ਼ੋਰ ਆਵੇਗਾ। ਜੋ ਧਿਆਨ ਕਰ, ਪਹਿਲਾਂ ਪਰਮੇਸ਼ਰ ਨੇ ਗਿਦਿਓਨ ਨੂੰ ਬਲ ਬਖਸ਼ਿਆ, ਸਾਮਰਥ ਬਖਸ਼ੀ, ਉਹਨੂੰ ਕਿਹਾ ਉੱਠ ਆਪਣੇ ਘਰ ਜਾ, ਘਰ ਦੀ ਸਫਾਈ ਕਰ, ਘਰ ਦੇ ਵਿੱਚ ਜਿਹੜੇ ਪਿਤਾ ਨੇ ਤੇਰੇ ਨੇ ਟੁੰਡ ਬਣਾ ਕੇ ਰੱਖਿਆ ਬਾਲ ਦਾ ਉਹਨੂੰ ਭੰਨ ਸੁੱਟ। ਉਹਨੇ ਅਜੀਬ ਰੀਤੀ ਨਾਲ ਭੰਨ ਸੁੱਟਿਆ ਔਰ ਉੱਥੇ ਇੱਕ ਜਗਵੇ ਦੀ ਬਣਾ ਕੇ ਪਰਮੇਸ਼ਰ ਦੀ ਆਰਾਧਨਾ ਕੀਤੀ। ਹੁਣ ਪਰਮੇਸ਼ਰ ਨੂੰ ਕਹਿੰਦਾ ਹੋਇਆ ਮੈਂ ਤੇਰੇ ਹੱਥ ਵਿੱਚ ਜ਼ੋਰ ਬਖਸ਼ਾਂਗਾ ਇੱਕ ਵਾਰ ਫੇਰ। ਹੁਣ 32,000 ਤੋਂ 300 ਬੰਦੇ ਨੂੰ ਲੈ ਕੇ ਏਦਾਂ ਦਾ ਜ਼ੋਰ ਬਖਸ਼ਦਾ ਪਰਮੇਸ਼ਰ, 300 ਬੰਦਿਆਂ ਦੇ ਨਾਲ ਉਹ ਜਿੱਤ ਹਾਸਲ ਕਰਨ ਡਿਆ। ਇੱਥੇ ਅਸੀਂ ਦੇਖਦੇ ਹਾਂ ਕਿ ਪਰਮੇਸ਼ਰ ਨੇ ਗਿਦਿਓਨ ਦੇ ਹਰ ਡਰ ਨੂੰ ਹਟਾਉਣ ਅਤੇ ਉਸਤੇ ਵਿਸ਼ਵਾਸ ਨੂੰ ਮਜ਼ਬੂਤ ਕਰਨ ਲਈ ਉਹਨੂੰ ਉਤਸ਼ਾਹਿਤ ਕੀਤਾ। ਅਸੀਂ ਦੇਖਦੇ ਹਾਂ ਕਿ ਅਜੀਬ ਰੀਤੀ ਨਾਲ ਸਤਮਾ ਦੇ ਕਰ ਜਾ ਕੇ ਪੜ੍ਹਨਾ ਤੁਸੀਂ ਕਿੱਦਾਂ ਪਰਮੇਸ਼ਰ ਨੇ ਗਿਦਿਓਨ ਨੂੰ ਇਸਤੇਮਾਲ ਕੀਤਾ ਔਰ ਕਿੱਦਾਂ ਮਦਿਆਨੀਆਂ ਦਾ ਉਹਨਾਂ ਨੇ ਘਾਣ ਕੀਤਾ, ਨਾਸ਼ ਕੀਤਾ। ਜੋ ਅੱਜ ਅਸੀਂ ਜਦੋਂ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਦੀਆਂ ਯੋਜਨਾਵਾਂ ਦੇ ਲਈ ਸਮਰਪਿਤ ਹੋਵਾਂਗੇ ਤਾਂ ਪਰਮੇਸ਼ਵਰ ਸਾਡੇ ਲਈ ਸਾਡੇ ਹਰ ਡਰ ਨੂੰ ਖਤਮ ਕਰਕੇ ਸਾਨੂੰ ਵੀ ਗਿਦਿਓਨ ਨਾਲ ਬਲ ਬਖਸ਼ੇ। ਉਹਨੂੰ ਕਹਿੰਦਾ ਮੈਂ ਤੈਨੂੰ ਬਲ ਦਿਆਂਗਾ, ਤੇਰੇ ਨਾਲ ਕਹਿੰਦਾ ਮੇਰੀ ਹਜ਼ੂਰੀ ਹੋਵੇਗੀ, ਮੈਂ ਤੇਰੇ ਹੱਥਾਂ ਨੂੰ ਜ਼ੋਰ ਬਖਸ਼ਾਂਗਾ। ਅੱਜ ਪਰਮੇਸ਼ਰ ਸਾਨੂੰ ਵੀ ਬਲ ਬਖਸ਼ਣਾ ਚਾਹੁੰਦਾ ਹੈ। ਆਓ ਅਸੀਂ ਪ੍ਰਾਰਥਨਾ ਕਰੀਏ ਕਿ ਪਰਮੇਸ਼ਰ ਸਾਨੂੰ ਆਪਣੇ ਆਤਮਾ ਦੇ ਦੁਆਰਾ ਵਿਸ਼ਵਾਸ, ਆਸ ਅਤੇ ਹੌਸਲੇ ਦੇ ਲਈ ਪ੍ਰੇਰਣਾ ਦੇਵੇ। ਫਿਲਪੀਆਂ 4:6-7 ਐਤ ਪੜ੍ਹ ਲੈਂਦੇ ਹਾਂ, ਕਿਸ ਰੀਤੀ ਨਾਲ ਪੌਲਸ ਸਾਨੂੰ ਹੌਸਲਾ ਦਿੰਦਾ ਹੈ। ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ ਕਿ ਪਰਮੇਸ਼ਰ ਗਿਦਿਓਨ ਦੀ ਨਿਆਈ ਸਾਨੂੰ ਵੀ ਸੂਰਵੀਰ ਬਣਾ, ਸਾਨੂੰ ਵੀ ਬਲ ਬਖਸ਼, ਸਾਡੇ ਵੀ ਹੱਥਾਂ ਵਿੱਚ ਬਲ ਜ਼ੋਰ ਦੇ, ਸਾਨੂੰ ਅਸੀਂ ਤੇਰੇ ਬਲ ਜ਼ੋਰ ਤੇ ਡਿਪੈਂਡ ਰਹੀਏ, ਅਸੀਂ ਤੇਰੇ 'ਚ ਜੜ ਫੜ ਕੇ ਰੱਖੀਏ, ਅਸੀਂ ਤੇਰੇ ਕੋਲੋਂ ਬਲ ਪਾ ਕੇ ਜਿੱਤਾਂ ਪਾਉਣ ਵਾਲੇ ਹੋਈਏ, ਆਪਣੀ ਸੋਚ ਨਾਲ, ਬੁੱਧ ਨਾਲ, ਆਪਣੇ ਕੰਮਾਂ ਨਾਲ ਬਲ ਪਾਉਣ ਵਾਲੇ ਨਹੀਂ। ਫਿਲਪੀਆਂ 4:6 ਉਹਦੀ 6-7 ਕਿਸੇ ਗੱਲ ਦੀ ਚਿੰਤਾ ਨਾ ਕਰੋ, ਸਗੋਂ ਹਰ ਗੱਲ ਵਿੱਚ ਤੁਹਾਡੀਆਂ ਅਰਦਾਸਾਂ, ਪ੍ਰਾਰਥਨਾ ਅਤੇ ਬੇਨਤੀ ਨਾਲ ਧੰਨਵਾਦ ਸਨੇ ਪਰਮੇਸ਼ਵਰ ਦੇ ਅੱਗੇ ਕੀਤੀਆਂ ਜਾਣ ਅਤੇ ਪਰਮੇਸ਼ਵਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ ਮਸੀਹ ਯੇਸ਼ੂ ਵਿੱਚ ਤੁਹਾਡੇ ਮਨਾਂ ਅਤੇ ਸੋਚਾਂ ਦੀ ਰਾਖੀ ਕਰੇਗੀ। ਕਦੇ ਨਿਰਾਸ਼ ਨਹੀਂ ਹੋਣਾ ਗਿਦਿਓਨ ਦੇ ਵਾਂਗ, ਧਿਆਨ ਦੇਣਾ ਸਭ। ਜਦੋਂ ਗਿਦਿਓਨ ਇੱਕ ਚਵੱਚੇ ਦੇ ਵਿੱਚ ਕਣਕ ਛੱਟ ਰਿਹਾ ਸੀਗਾ ਤਾਂ ਬਹੁਤ ਟੁੱਟਿਆ ਹੋਇਆ, ਬਹੁਤ ਨਿਰਾਸ਼ ਸੀਗਾ। ਜਦੋਂ ਪਰਮੇਸ਼ਰ ਦੇ ਦੂਤ ਨੂੰ ਕਿਹਾ ਹੇ ਸੂਰਵੀਰ ਯੋਧੇ, ਪਰਮੇਸ਼ਰ ਤੇਰੇ ਨਾਲ ਹੈ, ਉਹ ਕਹਿੰਦਾ ਜੇ ਪਰਮੇਸ਼ਰ ਨਾਲ ਹੁੰਦਾ ਤਾਂ ਸਾਡੀ ਆ ਹਾਲਤ ਨਾ ਹੁੰਦੀ। ਅਜੀਜੋ, ਜਦੋਂ ਤੁਹਾਡੇ ਤੇ ਕਸ਼ਟ ਆਉਂਦਾ ਆ, ਮੁਸ਼ਕਲ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਤੁਹਾਨੂੰ ਲੱਗਦਾ ਪਰਮੇਸ਼ਰ ਸਾਡੇ ਨਾਲ ਨਹੀਂ ਹੈ, ਹੌਸਲਾ ਨਾ ਹਾਰੋ। ਆਪਣੇ ਆਪ ਨੂੰ ਪਰਮੇਸ਼ਰ ਦੇ ਬਲਵੰਤ ਹੱਥਾਂ ਦੇ ਹੇਠ ਨੀਵਿਆਂ ਕਰੋ। ਪਰਮੇਸ਼ਰ ਤੁਹਾਨੂੰ ਦਿਲਾਸਾ ਦੇਣਾ ਚਾਹੁੰਦਾ, ਕਹਿੰਦਾ ਹਰ ਹਾਲ ਵਿੱਚ ਤੁਹਾਡੀਆਂ ਅਰਦਾਸਾਂ, ਬੇਨਤੀਆਂ, ਧੰਨਵਾਦ ਸਹਿਤ ਪਰਮੇਸ਼ਰ ਦੇ ਅੱਗੇ ਕੀਤੀਆਂ ਜਾਣ। ਹਾਲੇਲੂਇਆ। ਸੱਚਮੁੱਚ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਸਹੀ ਰੀਤੀ ਦੇ ਨਾਲ ਅਸੀਂ ਪਰਮੇਸ਼ਰ ਦੇ ਅੱਗੇ ਕੰਮ ਕਰ ਸਕੀਏ, ਪਰਮੇਸ਼ਰ ਦੇ ਅੱਗੇ ਜਾ ਸਕੀਏ। ਔਰ ਸੱਚਮੁੱਚ ਪਰਮੇਸ਼ਰ ਸਾਨੂੰ ਬਲ ਬਖਸ਼ਣਾ ਚਾਹੁੰਦਾ ਹੈ, ਚਾਹੁੰਦਾ ਆ ਅਸੀਂ ਆਪਣੀ ਹਰ ਮੁਸ਼ਕਲ ਦੇ ਉੱਤੇ ਜਿੱਤ ਪਾਈਏ, ਜੇਤੂ ਬਣੀਏ। ਜਿੱਦਾਂ ਗਿਦਿਓਨ ਨੂੰ ਉਹਨੇ ਚੁਣਿਆ, ਕਹਿੰਦਾ ਹੇ ਸੂਰਬੀਰ ਯੋਧੇ, ਕਹਿੰਦਾ ਮੈਂ ਯੋਧਾ ਕਿੱਥੇ ਆ। ਜੀਜੋ, ਅਸੀਂ ਵੀ ਬਹੁਤ ਵਾਰ ਆਪਣੇ ਘਰਾਂ ਦੀਆਂ ਸਮੱਸਿਆਵਾਂ, ਸਮਾਜ ਦੀਆਂ ਸਮੱਸਿਆਵਾਂ, ਥੋੜਾ ਤੰਗੀਆਂ, ਬਿਮਾਰੀਆਂ, ਕਸ਼ਟ ਸਾਨੂੰ ਘੇਰ ਲੈਂਦੇ ਆ, ਅਸੀਂ ਵੀ ਸੋਚਦੇ ਹਾਂ ਕਿ ਪਰਮੇਸ਼ਰ ਸਾਡੇ ਨਾਲ ਨਹੀਂ। ਪਰ ਸਾਡਾ ਜਿਉਂਦਾ ਖੁਦਾਵਨ ਖੁਦਾ, ਜਿਹੜਾ ਮੁਰਦਿਆਂ ਚੋਂ ਜੀ ਉੱਠਿਆ ਪ੍ਰਭੂ ਯੇਸ਼ੂ ਮਸੀਹ, ਹਰ ਵੇਲੇ ਸਾਡੇ ਅੰਗ ਸੰਗ ਆ,
उन्हें की वादा किया जिंदा जाओ सारिया कौमां नूं जाके चेले बनाओ उन्हां नूं पिता पुत्र पवित्र आत्मा दे नां च बपतिस्मा दिओ और वेखो डरना नहीं है किसी गल तों तुहाडे कोल तंगी आ थोड़े आ विरोध आ तुहाडे बारे लोक की कहिंदे आ डरना नहीं है वेखो मैं जुगां दे अंत तिकर तुहाडे अज गिदियों दे नाल परमेश्वर होया जिहड़े बिल्कुल पूरी कौम तपी होई सी बहुत दरड़े कुचले होए सी हुणे मुंह चो रोटी भी खो के लै जांदे सीगे लोक अज उस कौम नूं परमेश्वर ने गिदियों द्वारा खड़ा कर दिता अजीजो आ साडे भी बहुत जरूरी है इस देखते हां किदां गिदियों ने मिद्यानिया उत्ते जित पाई परमेश्वर दी सामर्थ दे नाल यीशु कहिंदा ना डर मैं तेरे अंग संग जो हां ना घबर मैं तेरा परमेश्वर जो हां मैं तेरे नाल हां मैं तैनू फतेह बख्शांगा जित बख्शांगा सचमुच गिदियों दी जित दा साधन परमेश्वर दी हजूरी अते सामर्थ सी अजीजो आओ असी यीशु दे विच जड़ फड़िए परमेश्वर दे विच जड़ फड़िए और सचमुच सामर्थ पाइए क्योंकि जड़ ही बूटे नूं खड़ा करदी है जिहड़े बूटे दी जड़ नहीं ओह खड़ा नहीं रह सकता साडी जड़ चंगी तरह नाल परमेश्वर दे विच खुदावन यीशु मसीह दे वसीले गड़ ठोक के जुड़ी होनी चाहीदी है परमेश्वर ने गिदियों दे वसीले दे नाल ओहदे घराने नूं भी बचाया फिर ओहदी पूरी कौम नूं बचा दित्ता आओ असीं भी परमेश्वर जड़ फड़ के विश्वास की सांभ करके परमेश्वर की सामर्थ नाल अपनी हर मुश्किल उत्ते जित हासिल करिए असीं गिदियों वांग बहुतियां दे छुटकारे का वसीला बनीए जिवें गिदियों नूं परमेश्वर ने अपने लोगों नूं बचाउण लई इस्तेमाल किया अज अजीजो परमेश्वर तुहानूं भी इस्तेमाल करना चाहुंदा है ਤੁਸੀਂ ਨਿਰਾਸ਼ ਹੋ ਹਤਾਸ਼ ਹੋ ਟੁੱਟੇ ਹੋਏ ਆ ਇਹ ਨਾ ਸੋਚੋ ਕਿ ਪਰਮੇਸ਼ਰ ਤੁਹਾਡੇ ਨਾਲ ਨਹੀਂ ਆਓ ਅਸੀਂ ਆਪਣੀ ਪਰਮੇਸ਼ਰ ਨਾਲ ਸੰਬੰਧਾਂ ਦੀ ਪਰਖ ਕਰੀਏ ਜਾਂਚ ਕਰੀਏ ਔਰ ਤੌਬਾ ਕਰੀਏ ਤੇ ਪਛਤਾਈਏ ਪਰਮੇਸ਼ਰ ਨੂੰ ਮੁੜ ਕੇ ਆਈਏ ਉਹ ਨਵੇਂ ਸਿਰਿਆਂ ਸਾਨੂੰ ਬਲ ਦੇਗਾ ਅੱਜ ਪਰਮੇਸ਼ਰ ਸਾਨੂੰ ਗਿਦਿਆਉਣ ਦੀ ਨਹੀਂ ਇਸਤੇਮਾਲ ਕਰਨਾ ਚਾਹੁੰਦਾ ਹੈ ਉਹ ਸਾਨੂੰ ਬਲਵੰਤ ਬਣਾਉਣਾ ਚਾਹੁੰਦਾ ਹੈ ਆਓ ਸਮਰਪਣ ਕਰੋ ਤੇ ਆਪਣੇ ਆਪ ਨੂੰ ਤੇ ਆਪਣੇ ਆਪ ਵਿੱਚੋਂ ਬਾਲਾਂ ਨੂੰ ਬਾਹਰ ਕਰ ਸਕੋ ਆਪਣੇ ਆਪ ਨੂੰ ਖੁਸ਼ ਕਰਨ ਵਾਲੇ ਨਾ ਬਣੋ ਪਰਮੇਸ਼ਰ ਨੂੰ ਖੁਸ਼ ਕਰਨ ਵਾਲੇ ਬਣੋ ਫਿਰ ਮੈਂ ਦੁਹਰਾਉਣਾ ਇਸਰਾਇਲੀਆਂ ਦੀ ਸਮੱਸਿਆ ਕੀ ਆ ਗਈ ਸੀਗੀ ਉਹ ਆਪਣੇ ਆਪ ਨੂੰ ਖੁਸ਼ ਕਰਨ ਵਾਲੇ ਬਣ ਗਏ ਪਰ ਜ਼ਿਆਦਾ ਕਰਕੇ ਸ਼ੈਤਾਨ ਸਾਡੇ ਜੀਵਨਾਂ 'ਚ ਦਖਲਅੰਦਾਜ਼ੀ ਕਰਦਾ ਆ ਕਿ ਸਾਨੂੰ ਪਾਪ ਵੱਲ ਇਹ ਸਰੀਰ ਵੱਲ ਖਿੱਚਦਾ ਆ ਕਿ ਅਸੀਂ ਆਪਣੇ ਆਪ ਨੂੰ ਖੁਸ਼ ਕਰਨ ਵਾਲੇ ਆਪਣੀਆਂ ਬਰਕਤਾਂ ਨੂੰ ਇਕੱਠੇ ਕਰਨ ਵਾਲੇ ਸੰਸਾਰ ਦੀ ਧਨ ਦੌਲਤ ਵਿੱਚ ਆਨੰਦ ਹੋਣ ਵਾਲੇ ਬਣ ਜਾਂਦੇ ਹਾਂ ਪਰ ਜੀਜੋ ਨਹੀਂ ਪਰਮੇਸ਼ਰ ਕੀ ਕਹਿੰਦਾ ਹੈ ਇਹ ਸਾਰੇ ਭਾਰ ਹੇਠ ਦੱਬੇ ਹੋਇਓ ਮੇਰੇ ਕੋਲ ਆਓ ਮੈਂ ਤੁਹਾਨੂੰ ਆਰਾਮ ਪਰਮੇਸ਼ਰ ਨੇ ਤੁਹਾਡੇ ਨਾਲ ਪਿਆਰ ਕੀਤਾ ਮੇਰੇ ਨਾਲ ਪਿਆਰ ਕੀਤਾ ਉਹਨੇ ਆਪਣਾ ਇਕਲੌਤਾ ਪੁੱਤ ਖੁਦਾਵੰਦ ਯਿਸੂ ਮਸੀਹ ਸਾਡੇ ਲਈ ਦਿੱਤਾ ਜਿਹੜਾ ਸਾਡੇ ਸਾਰਿਆਂ ਦੇ ਪਾਪਾਂ ਦਾ ਹੱਲ ਬਣਿਆ ਉਹਨੇ ਪਰਮੇਸ਼ਰ ਦੀ ਆਗਿਆਕਾਰੀ ਕੀਤੀ ਭਾਵੇਂ ਉਹ ਪੁੱਤਰ ਸੀ ਭਾਵੇਂ ਉਹਨੇ ਦੁੱਖ ਸਹੇ ਔਰ ਸੂਲੀ ਉੱਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ ਵਫ਼ਾਦਾਰ ਰਿਹਾ ਅਸੀਂ ਵੀ ਵਫ਼ਾਦਾਰ ਰਹੀਏ ਅਸੀਂ ਵੀ ਆਗਿਆ ਕਰ ਰਹੀਏ ਪਰਮੇਸ਼ਰ ਸਾਨੂੰ ਵੀ ਵਰਤੇਗਾ ਸਿਰਫ ਯਿਸੂ ਦੇ ਲਹੂ ਦੇ ਵਸੀਲੇ ਨਾਲ ਅਸੀਂ ਬਚਾਏ ਗਏ ਅਸੀਂ ਅਲੱਗ ਕੀਤੇ ਗਏ ਹਾਂ ਸਾਡੇ ਪਾਪ ਧੋਤੇ ਗਏ ਆ किसी होश करना रब अगे नहीं खड़ सकते अपने आप नूं चंगा बना सकते हैं अपने आप नूं रब दे बंदे बना सकते हैं पर असीं रब दे कोल नहीं जा सकते जब तक पाप का अंश साडे जीवन च बनिया रहिंदा आ असीं उहदे अगे सिर चुके खड़े नहीं हो सकते यूहन्ना दे इंजील इक दी 12 च उन्हें कहा जिन्हां ने उस नूं कबूल किया उसने परमेश्वर की संतान जी जो परमेश्वर ने तुहानू ते मैनू मुड़ के परमेश्वर दे घर विच उहदी संतान होण दा हक दित्ता आ इस करके असीं अब्बा पिता कह के पुकारदे हां साडा पिता कह के उहनां गल्लां करदे हां
सानू बचोलियां दी लोड़ नहीं है हुण, सानू चढ़ाव्यां दी लोड़ नहीं है हुण, सानू होर कुछ करन दी लोड़ नहीं है, ये साडे ते कृपा होई है। आओ एक बार फिर असी सामर्थी हो जाइए, अपने आप की परख करिए, गिद्योन दी न्याई परमेश्वर तुहानू अपनी सामर्थ तो भरना चाहुंदा है, तुहानू भी सूरवीर योधे बनाउणा चाहुंदा है, कि तुसी अपने घर नू ते अपनी कौम नू साफ करके पवित्रता विच परमेश्वर दे के खड़े कर सको। आओ असी गोडियां नू टेकिए, सिरां नू झुकाइए, असी प्रार्थना करिए, सारे अखां नू बंद करिए, सिरां नू झुकाइए, असी प्रार्थना करिए, प्रभु मैनू गिद्योन दी नहीं बना, मैनू गिद्योन दी न्याई सामर्थी बना, मेरे अंदरों वो पाप का अंश कट सट, मेरा विश्वास जगमगा ना जावे, मेरा विश्वास डिग ना पवे, मैं टुट ना जावा। असी प्रार्थना करिए, कुछ प्रभु सानू नवे सिरों बल दे, क्योंकि असी चंगी तरह ना जान लिया तेरा बल तेरी सामर्थ साडे जो काम करती है, असी हर मुश्किल ते फतेह पाने, हर गल ते हर चीज ते फतेह जित पाने, अपने कमां नाल नहीं, अपनी घुमाट ना ताकत ना बुद्ध ना सामर्थ नाल नहीं, पर तेरे बल नाल, ना तो बल से ना शक्ति से, पर तेरे आत्मा के द्वारा।